सतगुरु की सेवा सफल है जे को कर। वाहिगुरु जी का खालसा, वाहिगुरु जी की फतेह। गुरु प्यारी सत्संग जीओ, वेलकम टू अवर सिखी सेवा सिमरन प्रोग्राम। जो नैक्सट लड़ी वर असी जो कर रहे हैं, आप जी नूं पता ही है कि पिछले प्रोग्राम दे विच असी गुर सतगुर का जो सिख अखाए सो भलके उठ हर नाम त्यावै दा प्रसंग असी लिया सी, शब्द लिया सी। वो संगतां दी डिमांड दे विच असी दो एपीसोड असी इंग्लिश दे विच भी कीतियां। काफ़ी अच्छा रिस्पोंस संगतां ने दिता, आप जी का बहुत बहुत धन्यवाद। तो जिन्होंने प्रोग्राम भी स्पोंसर किए उन्हों का भी बहुत बहुत धन्यवाद करते हाँ। अज का भी प्रोग्राम जो है ये साढ़े सत्कारयोग सरदार अमरजीत सिंह ओबराए के परिवार वालों है, मिस्टर एंड मिसिज ओबराए ब्लैक्सले होटल ईलिंग वालों ये अज का प्रोग्राम जो स्पोंसर है। दास अपने वालों समूह काल चैनल की टीम वालों ओबराए परिवार का बहुत बहुत धन्यवाद करते हैं। तो परमात्मा अगे अरदास करते हैं कि सरदार अमरजीत सिंह जी ओबराए जी चढ़दी कला बख्शन, तंदुरुस्तियाँ बख्शन, परिवार में सुख शांति बख्शन महाराज। ये गुरु प्यारो ये जो प्रोग्राम स्पोंसर करते हो ये भी सेवा है एक तरह की। कितने लोगों नू आप जी के थ्रू आप जी का स्पोंसर किया प्रोग्राम अकाल चैनल के थ्रू सारे यूके ते यूरोप दे विच देखा जा रहा है। सो आप जी बहुत धन्यवादी हो वडभागी हो कि ये प्रोग्राम जो ले हन। सो इस तरह ही संगतां नू बेनती की जाती है कि प्रोग्राम जिन्हें भी वध वध स्पोंसर कराओ, अच्छी गल है। आपां चौथे पातशाह का जो प्रसंग लिया सी पहला, गुरु सतगुर का जो सिख खाए सो भलकै उठ हर नाम त्यावै, आप जी नूं असी गुरमुख प्यारे इस शो दे विच विद्वान पुरख दे दर्शन पिछे भी करवाए हन। अज फिर असी नवें गैस्ट लैके आए हाँ। तो असी अगे चौथे पातशाह जिन पिछे पहला क्या है कि जो सिख पहला महाराज ने वर्ड यूज़ किया सी सिख, गुर सतगुर का जो सिख अखाए सो भलके उठ हर नाम त्यावै। एंड दे विच जो जी महाराज ने वो जी जी गुरसिख की डेफिनेशन दी वो फिर महाराज ने एंड दे विच कहा, जन नानक धूड़ मंगै तिस गुरसिख की जो आप जपै अवरा नाम जपावे। पिछों जिहड़ी वो महाराज ने कहा कि भलके उठना, नाम जपना, स्वास स्वास सिमरन करना, बहिंदिआं उठदिआं भी नाम ध्याणा, ते जे उहो जिहा सिख जिहड़ा गुरु साहिब नूं भांदा है, गुरु साहब के मन नूं भांदा है, तो फिर जन नानक धूड़ मंगे तिस गुरसिख की, फिर वो जो वो सिख यह काम करता है जिहड़ी महाराज ने चौथे पातशाह ने इस दसे हन, तो वह फिर गुरसिख बन जाता है। फिर जन नानक धूड़ मंगे तिस गुरसिख की जो आप जपै अवर नाम जपावे। कितनी वड्डी एक गुरसिख नूं महाराज ने वडियाई दी है। हुण असी अज असी जिहड़ा टॉपिक लै उसे नूं ही शुरू कर अगे ले जांदे होए चौथे पातशाह दा सूही महला चौथा, जिथै हर आराधिया तिथै हर मित सहाई, ये लैणा ये अमृत वेले दी इहदे विच वडियाई दसी है। जिस तरह महाराज ने कहा कि अमृत वेले उठना, तो वो जो जिहड़ियां चीज़ां दसियां महाराज ने दसना, तो उन्हां दा अगे फायदा अमृत वेले की है वो चौथे पातशाह सूही महला चौथे दे विच दसदे हन, जिथे हर आराधिया तिथे हर मित सहाई। अज साडी जिहड़ी नौ दो अगलियां एपीसोड होणगियां वो ऐसे हुक्मनामे दे हिसाब नाल असी चलना है। सत्संग जी आप जी नूं बेनती कर दईए कि दसां दा नंबर आ रहा है, ईमेल नंबर भी आ रहा है, जे आप जी ने कोई भी सुजैशन देनी हो इस प्रोग्राम वास्ते तो जरूर आप जी जरूर सुजैशन दिया करो। कोई आप जी के क्वेश्चन हन होन तो असी
अपनी जिन्नी कि साड़ी तुश बुद्धि अनुसार असी आंसर दे सकांगे वो असी आप जी देंगे। दास अगे जाने तो पहला पहला आप अपने सत्कार योग जो साढ़े अज के गैसट हैं ज्ञानी सतनाम सिंह जी साधथल तो जो बिजनेसमैन हैं तो ये पंथ की भी हरेक कार्यों के वध चढ़ के हिस्सा लेंदे हैं सेवा करते हैं। ज्ञानी जी ज्ञानी सतनाम सिंह जी आप जी नोकाल चैलन लंडन के स्टूडियो के जी आया कहते हैं तो फतेह बुलाते हैं पहला वाहिगुरु जी का खालसा वाहिगुरु जी की फतेह। ज्ञानी जी आप जी ने शायद साढ़े पिछले प्रोग्राम देखे होंगे उन्होंने दे कोई त्रुटियां भी रही तो आप जी दसो तो उसनों अगे ले जाते हुए आप चौथे पातशाह का जोड़ा है कि महाराज ने देखो सिख न उस हुक्मनामे इंस्ट्रक्शन दिखाई सिख की डेफिनेशन दी है तो पिछों उस सिख न फिर महाराज ने कहा भी गुरसिख बन जाता फिर जो वो जो करता फिर हूँ देखो जिथे जदों एक सिख अमृत वेले उठता नाम जपता अपना नितनेम करता कीर्तन सुनता जा गाँदा तो फिर बहद्या उठद्या नाम ध्यान है जी श्वास श्वास सिमरद योजा गुरसिख गुरु को पाँदा हूँ जिथे सिख बाणी पढ़ता बह के है ना हूँ अगे जो आप प्रसंग लै रहे हैं कि जिथे हर आराधी है तिथे हर मित सहाय ये बारे तुसी आप जी की कहना चाहोगे की संगत ने दसोगे तो थोड़ा जा ब्रीफ जहा अपनी वस अपनी भी इंट्रोडक्शन दे दो ते आपां हौली हौली आराम दे नाले अपने कोले टाइम है आपां दो एपीसोड दे विच कवर करना अमृत वेले दी विड़ियाई ते आपां शुरू करिए कि जिथे हर आराधिया तिथे हर मित सहाई गुर किरपा ते हर मन वसै होरत बिद लिया ना जाए ये बारे आप जी चानना पाओ। वाहेगुरु जी का खालसा वाहेगुरु जी की फतेह। मैं धनवादी हाँ आप जी का जिन्होंने निमाणे दास नूं समा दे के योग समझा है कि गुरु साहिबान की वडियाई दे बारे कुछ लफ्ज कहे जान ਅਤੇ ਆਪ ਜੀ ਨੇ ਇਹ ਵੀ ਹੁਕਮ ਕੀਤਾ ਹੈ ਕਿ ਆਪਣੇ ਬਾਰੇ ਵੀ ਕੁਛ ਆਪ ਜੀ ਦੱਸੋ। ਦਾਸ ਤਕਰੀਬਨ 30-35 ਸਾਲ ਤੋਂ ਗੁਰੂ ਘਰ ਦੀਆਂ ਸੇਵਾਵਾਂ ਵਿੱਚ ਐਜ਼ ਏ ਹੈੱਡ ਗ੍ਰੰਥੀ ਰਾਗੀ ਅਫਗਾਨਿਸਤਾਨ ਦੇ ਵਿੱਚ ਇਰਾਨ ਦੇ ਵਿੱਚ ਕੀਨੀਆ ਦੇ ਵਿੱਚ ਅਤੇ ਇੱਥੇ ਵੀ ਕਾਫੀ ਸੇਵਾ ਕੀਤੀ ਹੈ। गुरु महाराज ने बख्शिशां कीतियां उन्हां दी कृपा दे नाल रहमत दे नाल इस वक्त बच्चे बहुत वैल सैटल्ड हन अपना काम कर करदे हन ते दास नूं इह शौक है हुण भी कि गुरु पंथ की सेवा जिथे भी लोड़ होवे जिन्ने जोगे असीं हैगे आ जिन्नी तुश बुद्धि महाराज ने बख्शी है उहदे मुताबिक अगर महाराज सेवा करवावे तो सानूं बड़ी खुशी महसूस हुंदी है। आप जी ने जुगो युग अटल आदि श्री गुरु ग्रंथ साहिब महाराज जी की पावन बाणी जो चौथे पातशाह धन धन साहिब श्री गुरु रामदास महाराज जी ने उच्चारण किया शब्द जिथे हर आराधी है तिथे हर मित सहाय उस तो पहला आप जी ने विचारां कीतियां हन गुर सतगुर का जो सिख अखाए सो भलके उठ हर नाम ध्यावे। एक गुरु दे सिख दी डेफिनेशन धन धन साहिब श्री गुरु रामदास महाराज जी ने अंकित कीती है और आप जी ने आप ही जिक्र कीता है कि अखीर दे विच इसे पावन शब्द अंदर जन नानक तूड़ तूड़ मंगे तिस गुर सिख की जो आप जपै अवर है नाम जपावै। गुरु दे सिख दा जो जीवन है ਵਿਚਾਰਾ ਕਰਨ ਤੋਂ ਪਹਿਲਾਂ ਮੈਂ ਆਪ ਜੀ ਦੇ ਚਰਨਾਂ ਵਿੱਚ ਸੰਗਤਾਂ ਦੇ ਚਰਨਾਂ ਵਿੱਚ ਇਹ ਬੇਨਤੀ ਕਰਾਂ ਹਰ ਕੀ ਵਡਿਆਈ ਹੋ ਆਖ ਨਾ ਸਕੋ
ਹਾਂ ਮੂਰਖ ਮੁਗਧ ਨਿਚਾਨ ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸਵਾਮੀ ਸਰਣਾਗਤ ਪਿਆ ਅਜਾਨ। ਜਾਂ ਐਸਾ ਕਹਿ ਲਈਏ ਕਰਤੇ ਕੀ ਮਿਤ ਕਰਤਾ ਜਾਣਾ ਕਹਿ ਜਾਣਾ ਗੁਰਸੂਰਾ। ਇਹ ਤੇ ਉਸਦੀ ਬਖਸ਼ਿਸ਼ ਹੀ ਹੋਵੇ ਤੇ ਫੇਰ ਹੀ ਕੋਈ ਲਫ਼ਜ਼ ਕਿਹਾ ਜਾ ਸਕਦਾ। ਇੱਕ ਵੀ ਅੱਖਰ ਜਿਹੜਾ ਹੈ ਕਹਿਣਾ ਵਡਿਆਈ ਦੇ ਬਾਰੇ ਬਹੁਤ ਮੁਸ਼ਕਲ ਹੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ, ਤੁਮਰੀ ਮਹਿਮਾ ਭਰਨ ਨਾ ਸਾਕਾਂ, ਤੂੰ ਠਾਕੁਰ ਊਚ ਹਰ ਹਰ ਨਾਮ ਤਾਂ ਕੋਈ, ਜਿਉਂ ਭਾਵੈ ਤਿਉਂ ਰਾਖ ਮੇਰੇ ਸਾਹਿਬ, ਤੁਝ ਬਿਨ ਅਵਰ ਨਾ ਕੋਈ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸਵਾਮੀ, ਮੈਂ ਤੁਹਾਡੇ ਆਗੇ ਅਰਦਾਸ ਮੈਂ ਹੋਰ ਥਾਉ ਨਾਹੀਂ, ਜਿਸ ਪਹਿ ਕਰੋ ਬੇਨੰਤੀ ਮੇਰਾ ਦੁੱਖ ਸੁੱਖ ਤੁਰਹੀ ਪਾਸ। ਦੇ ਮੁਤਾਬਿਕ ਤੁਛ ਬੁੱਧੀ ਦੇ ਮੁਤਾਬਿਕ ਜੋ ਮਾਲਕ ਨੇ ਬਖਸ਼ਿਸ਼ ਕੀਤੀ ਹੈ ਉਸ ਦੇ ਮੁਤਾਬਿਕ, ਜਿਸ ਤਰ੍ਹਾਂ ਮਹਾਰਾਜ ਨੇ ਪਾਵਨ ਬਾਣੀ ਵਿੱਚ ਜ਼ਿਕਰ ਵੀ ਕੀਤਾ ਹੈ, ਆਪੋ ਆਪਣੀ ਬੁੱਧ ਹੈ ਜੀਤੀ, ਵਰਣਤ ਭਿੰਨ ਭਿੰਨ ਤੋਹੇ ਤੇਤੀ। ਜਿੱਥੇ ਹਰ ਅਰਾਧੀ ਹੈ ਤਿੱਥੇ ਹਰ ਮਿੱਤ ਸਹਾਰ। ਗੁਰੂ ਦੇ ਸਿੱਖ ਦਾ ਜੀਵਨ ਜੋ ਹੈ ਸਿੱਖੀ ਸਿੱਖਿਆ ਗੁਰ ਵਿਚਾਰ। ਸਤਿਗੁਰੂ ਫਰਮਾਨ ਕਰਦੇ ਨੇ ਗੁਰ ਮੇਰਾ ਸੰਗ ਸਦਾ ਹੈ ਨਾਲੇ। ਸਿਮਰਨ ਅਸੀਂ ਇੱਥੇ ਕਰ ਰਹੇ ਹਾਂ, ਬੰਦਗੀ ਅਸੀਂ ਇੱਥੇ ਕਰ ਰਹੇ ਹਾਂ, ਨਾਮ ਅਸੀਂ ਇੱਥੇ ਜਪ ਰਹੇ ਹਾਂ। ਜਿੱਥੇ ਵੀ ਅਸੀਂ ਹੋਈਏ ਗੁਰੂ ਸਾਡੇ ਹਮੇਸ਼ਾ ਅੰਗ ਸੰਗ ਹੈ, ਲੇਕਿਨ ਸਿਮਰਨ ਦੇ ਨਾਲ। ਜੇਕਰ ਅਸੀਂ ਸਿੱਖ ਇਤਿਹਾਸ ਦੇ ਨੂੰ ਦੇਖੀਏ, ਹੁਣ ਕਾਬੁਲ ਦੇ ਵਿੱਚ ਗੁਰੂ ਦੇ ਸਿੱਖ ਬੈਠੇ ਨੇ, ਸੱਤ ਭਾਈ ਤ੍ਰਿਲੋਕਾ ਜੀ ਬੈਠੇ ਨੇ, ਕਾਬੁਲ ਵਿੱਚ ਬੈਠੇ ਨੇ, ਗਜ਼ਨੀ ਵਿੱਚ ਬੈਠੇ ਨੇ, ਗਜ਼ਨੀ ਸ਼ਹਿਰ ਹੈ ਕਾਬੁਲ ਦਾ। ਲੇਕਿਨ ਗੁਰੂ ਸਾਹਿਬ ਪੰਜਾਬ 'ਚ ਬੈਠੇ ਨੇ, ਉਹਨਾਂ ਨੇ ਆਪਣੀ ਜਿਹੜੀ ਲਿਵ ਹੈ, ਜਿਹੜੀ ਸੁਰਤੀ ਹੈ, ਸੁਰਤੀ ਨਾਲ, ਹਾਂਜੀ, ਚਰਨਾਂ ਉਹ ਗੁਰੂ ਪਾਵਨ ਚਰਨਾਂ ਵਿੱਚ ਰੱਖੀ ਹੈ। ਫਾਰ ਐਗਜ਼ਾਮਪਲ, ਉਦਾਹਰਨ ਦੇ ਤੌਰ 'ਤੇ ਮੈਂ ਆਪ ਜੀ ਨੂੰ ਬੇਨਤੀ ਕਰਾਂ ਕਿ ਉਹਨਾਂ ਨੇ ਆਪਣੀ ਮਿਆਨ ਦੇ ਵਿੱਚ ਲੱਕੜ ਦੀ ਕਿਰਪਾਨ ਪਾ ਲਈ ਹੈ, ਸ੍ਰੀ ਸਾਹਿਬ ਪਾ ਲਈ ਹੈ, ਕਿਉਂਕਿ ਉੱਥੋਂ ਦੇ ਹਾਕਮ ਦੇ ਉਹ ਮੁਲਾਜ਼ਮ ਸਨ, ਚੰਗੇ ਅਹਿਰਕਾਰ ਸਨ। ਅਤੇ ਇੱਕ ਦਿਨ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਕਿ ਉਹਨਾਂ ਨੇ ਸ਼ਿਕਾਰ ਕੀਤਾ, ਹਰਨੀ ਸ਼ਿਕਾਰ ਹੋ ਗਈ, ਉਹਦੇ ਪੇਟ ਦੇ ਵਿੱਚ ਦੋ ਬੱਚੇ ਸਨ, ਤੜਫ ਤੜਫ ਕੇ ਮਰ ਗਏ। ਦਇਆ ਗੁਰੂ ਦੇ ਸਿੱਖ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਧੌਲ ਧਰਮ ਦਇਆ ਕਾ ਪੋਚ। ਜਿੰਨਾ ਚਿਰ ਗੁਰੂ ਦੇ ਸਿੱਖ ਦੇ ਹਿਰਦੇ ਅੰਦਰ ਦਇਆ ਉਤਪੰਨ ਨਹੀਂ ਹੁੰਦੀ, ਉਹਨਾਂ ਚਿਰ ਧਰਮ ਦਾ ਕੰਮ ਸ਼ੁਰੂ ਹੀ ਨਹੀਂ ਹੁੰਦਾ। ਦਇਆ ਇੱਕ ਐਸੀ ਚੀਜ਼ ਹੈ। ਹੁਣ ਭਾਈ ਜੀ ਨੇ, ਭਾਈ ਤ੍ਰਿਲੋਕਾ ਜੀ ਨੇ ਇਹ ਫੈਸਲਾ ਕਰ ਲਿਆ ਕਿ ਮੈਂ ਇਹ ਹਥਿਆਰ ਰੱਖਣਾ ਹੀ ਨਹੀਂ ਆਪਣੇ ਕੋਲ। ਉਹਨਾਂ ਨੇ ਆਪਣੀ ਮਿਆਨ ਦੇ ਵਿੱਚ ਲੱਕੜ ਦੀ ਮਿਆਨ ਪਾ ਲਈ ਅਤੇ ਲੋਹੇ ਦੀ ਜਿਹੜੀ ਸੀਗੀ ਉਹ ਕੱਢ ਦਿੱਤੀ ਵਿੱਚੋਂ। ਇੱਕ ਆਰਮੀ ਦੇ ਨੁਮਾਇੰਦੇ ਹੁੰਦਿਆਂ ਹੋਇਆਂ ਦੁਸ਼ਮਣਾਂ ਨੇ ਸ਼ਿਕਾਇਤ ਕਰ ਦਿੱਤੀ ਕਿ ਜਿਹਨਾਂ ਨੂੰ ਤੁਸੀਂ ਵੱਡਾ ਯੋਧਾ ਸਮਝਦੇ ਹੋ, ਸੂਰਵੀਰ ਸਮਝਦੇ ਹੋ, ਇਸ ਦੇ ਕੋਲ ਤਾਂ ਹਥਿਆਰ ਹੀ ਹੈ ਨਹੀਂ। ਹੁਣ ਇਹ ਨਿਤ ਅਰਦਾਸਾਂ ਕਰਦਾ, ਅਚਾਨਕ ਉਸਨੇ ਇਹਨਾਂ ਦੀਆਂ ਪਰਖ ਵਾਸਤੇ ਕਹਿਣ ਲੱਗੇ ਜੀ ਆਪੋ ਆਪਣੇ ਸ਼ਸਤਰ ਜਿਹੜੇ ਸਾਰੇ ਦਿਖਾਓ। ਗੁਰੂ ਸਾਹਿਬ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ ਕਰ ਰਹੇ ਨੇ। ਹੁਣ ਗਜ਼ਨੀ ਦੇ ਵਿੱਚ ਬੈਠਾ ਮਹਾਰਾਜ ਦਾ ਸਿਮਰਨ ਕਰ ਰਿਹਾ, ਬੰਦਗੀ ਕਰ ਰਿਹਾ, ਉਹਦੀ ਲਿਵ ਜਿਹੜੀ, ਉਹਦੀ ਸੁਰਤੀ ਜਿਹੜੀ ਹੈ ਗੁਰੂ ਚਰਨਾਂ ਵਿੱਚ ਜੁੜੀ ਹੈ। ਅਤੇ ਇੱਧਰ ਗੁਰੂ ਸਾਹਿਬ ਚੋਜ ਵਰਤਾ ਰਹੇ ਨੇ, ਆਪਣੀ ਸੇਜ ਸਾਹਿਬ ਕਦੇ ਕੱਢਦੇ ਨੇ, ਕਦੇ ਪਾਉਂਦੇ ਨੇ ਮਿਆਨ ਦੇ ਵਿੱਚ। ਜਦ ਪਰਖ ਹੋਈ ਤਾਂ ਬਿਜਲੀ ਵਾਂਗੂ ਅੰਨਿਆ ਇਸਦਾ ਉਸਦਾ ਲਿਸ਼ਕਾਰਾ ਪੈਂਦਾ ਹੈ। ਸਾਰੇ ਹੈਰਾਨ ਹੋ ਗਏ, ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ। ਅਤੇ ਉਸਨੇ ਵੀ ਜਦ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਸੀਸ ਝੁਕਾਇਆ, ਬੜੇ ਪਿਆਰ ਦੇ ਨਾਲ, ਬੜੇ ਵੈਰਾਗ ਦੇ ਵਿੱਚ ਸਤਿਗੁਰੂ ਆਪ ਜੀ ਨੇ ਇੱਜ਼ਤ ਪੱਤ ਰੱਖ ਲਈ। ਭਾਈ ਕਟਾਰੂ ਜੀ ਉਸੇ ਸ਼ਹਿਰ ਵਿੱਚ ਹੀ ਰਹਿਣ ਵਾਲੇ ਨੇ, ਉੱਥੇ ਵੀ ਕਿਸੇ ਨੇ ਦੁਸ਼ਮਣੀ ਕੀਤੀ ਹੈ ਅਤੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਵੀ ਪੈਜ ਰੱਖੀ। ਅਨੇਕਾਂ ਹੀ ਸਾਖੀਆਂ ਨੇ, ਅਨੇਕਾਂ ਹੀ ਸਾਡੇ ਸਾਹਮਣੇ ਉਦਾਹਰਨਾਂ ਨੇ। ਠੀਕ ਹੈ, ਅਸੀਂ ਜਿੱਥੇ ਵੀ ਬੈਠੇ ਹਾਂ ਜੇ ਗੁਰੂ ਮਹਾਰਾਜ ਸਾਡੇ ਹਿਰਦੇ ਵਿੱਚ ਨੇ ਤਾਂ ਗੁਰੂ ਮਹਾਰਾਜ ਨੇ ਸਾਡੀ ਇੱਜ਼ਤ ਪੱਤ ਰੱਖੀ ਹੈ।
साड़ी लाज रखी है। इसे करके महाराज कहते हैं हर जुग जुग भगत उपाया पैज रखदा आया राम रस। हरनाकिश दुष्ट हर मारिया प्रहलाद कराया। अहंकारियां निंदक निंदकां पिठ दे नाम दियो मुख लाया। जन नानक ऐसा हर सेवया अंत लय छुड़ाया। सो सिमरन की यह ताकत है, यह बरकत है, यह शक्ति है कि जिथे भी असीं उन्हां नूं याद करते हैं गुरु महाराज साढ़े अंग संग होकर सहाई होंगे। इत्थे मतलब जिथे हर आराधिए भी ए गुरु साहब का प्रकाश होवे ताई उत्थे इदां कि जिवें जिथे भी तुसी जदों गुरु जदों बहिंदे आ उठदे आ हर नाम ते आवे जिवें कम करते भी है जे चित जिहड़ा निरंजन दे नाल है ए उत्थे ए ओ गल कीती आ भी जिथे हर आराधिए जिथे भी वाहिगुरु सच्चे पातशाह ये नहीं कि भी गुरु दे गुरु महाराज की हजूरी दे विच ही आराधिए हर मित सहाय। देखो जी भगत नामदेव जी नूं भी भगत लोचन जी ने यह सवाल किया कि तुहानूं बंदगी करदिआं देखिआ कदे नहीं, सिमरन करदिआं देखिआ कदे नहीं, लेकिन जय जयकार तुहाडी हो रही है। उन्हां ने भी यही वचन किया सी नामा कहै ते लोचना मुख ते राम संभाल। हाथ पाओ कर काम सब चीत निरंजन नाल। जुगो जुग अटल आदि श्री गुरु ग्रंथ साहिब महाराज की जो पावन स्वरूप है महाराज ने साढ़े ते बख्शिशां कीतियां ने रहमतां कीतियां ने बहुत वड्डी बख्शिश है। धन धन साहिब श्री गुरु अर्जन देव महाराज फरमान लगे कि मेरा शरीर एक है ते हर जगह ते नहीं जा सकता, लेकिन गुरु ग्रंथ साहिब महाराज की पावन बाणी ऐसी है कि दुनिया दे विच जिथे भी कोई गुरु का सिख वसेगा उत्थे गुरु बाणी। हाँ ठीक है, बाणी गुरु गुरु है बाणी, बाणी गुरु गुरु है बाणी, गुरु है बाणी विच बाणी अमृत सारे। फिर ये अगे गुर बहुत सुन वेरी गुड। बाणी कह सेवक चन बन ये नहीं के सिर्फ ਕਹਿਣ ਦੀ ਗੱਲ ਨਹੀਂ, ਸੱਚ ਜਿੰਨਾ ਚਿਰ ਦੇ ਵਿੱਚ ਅਸੀਂ ਵਸਾਉਣੀ ਨਹੀਂ। ਸਤਿਗੁਰੂ ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ਬਦ ਹੈ। ਹਾਂਜੀ ਹਜ਼ੂਰ ਨੇ ਫਰਮਾਇਆ ਗੁਰ ਬਾਣੀ ਕਹੇ ਸੇਵਕ ਜਨ ਮਾਨੈ। ਫਿਰ ਕੀ ਹੋਏਗਾ? ਪ੍ਰਤੱਖ ਪ੍ਰਤੱਖ ਗੁਰੂ ਨਿਸਤਾਰ। ਹੁਣ ਬਹੁਤ ਸਾਰੇ ਬੇਅੰਤ ਸ਼ਬਦ ਹਨ, ਸੇਵਕ ਸਿੱਖ ਪੂਜਣ ਸਭ ਆਵੇ। ਹੁਣ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਸੰਗਤਾਂ ਦੇ ਵਿੱਚ ਬਹੁਤ ਭਾਰੀ ਇਕੱਠ ਹੁੰਦਾ, ਸੰਗਤਾਂ ਆਉਂਦੀਆਂ ਨੇ, ਆਉਣਾ ਵੀ ਚਾਹੀਦਾ ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸਿਆ ਜੀ ਹੈ। ਸੰਗਤ ਤੋਂ ਬਿਨਾਂ ਸਾਡੀ ਢੋਈ ਨਹੀਂ, ਸਾਨੂੰ ਮੁਕਤੀ ਨਹੀਂ ਹੈ, ਸਾਨੂੰ ਸਾਡਾ ਗੁਜ਼ਾਰਾ ਨਹੀਂ ਹੈ। ਸੰਗਤ ਤੋਂ ਬਿਨਾਂ ਸਾਨੂੰ ਪਰਮਾਤਮਾ ਦੀ ਖੁਸ਼ੀ ਨਹੀਂ ਮਿਲ ਸਕਦੀ। ਠੀਕ ਹੈ। ਸੇਵਕ ਸਿੱਖ ਪੂਜਣ ਸਭ ਆਵ ਹੈ, ਸਭ ਗਾਵ ਹੈ ਹਰ ਹਰ ਉੱਤਮ ਬਾਣੀ। ਗਾਵਿਆ ਸੁਣਿਆ ਤਿਨਕਾ, ਉਹਨਾਂ ਦਾ ਗਾਇਆ ਹੋਇਆ, ਉਹਨਾਂ ਦਾ ਸੁਣਿਆ ਹੋਇਆ, ਗਾਵਿਆ ਸੁਣਿਆ ਤਿਨਕਾ ਹਰ ਥਾਂ ਪਾਵੈ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਹਨਾਂ ਨੇ ਗੁਰੂ ਦੀ ਆਗਿਆ ਨੂੰ ਸਤ ਕਰਕੇ ਜਾਣ ਲਿਆ ਉਹਨਾਂ ਤੇ ਮਹਾਰਾਜ ਦੀ ਬਖਸ਼ਿਸ਼ ਹੋ ਗਈ। ਇਸੇ ਆਗਿਆ ਨੂੰ ਮੰਨ ਕੇ ਹੀ ਭਾਣੇ ਅੰਦਰ ਰਹਿ ਕੇ ਹੀ ਗੁਰੂ ਦੇ ਸਿੱਖਾਂ ਨੇ ਆਪਣੀਆਂ ਖੋਪਰੀਆਂ ਉਤਰਵਾ ਲਈਆਂ, ਬੰਧ ਬੰਧ ਕਟਵਾ ਲੈ, ਚਰਖਣੀਆਂ ਤੇ ਚੜ੍ਹ ਗਏ, ਤੇਗਾਂ ਵਿੱਚ ਉਬਾਲੇ ਖਾ ਲੈ, ਲੇਕਿਨ ਗੁਰੂ ਮਹਾਰਾਜ ਦੀ ਪਾਵਨ ਬਾਣੀ ਦੇ ਭਰੋਸੇ। ਠੀਕ ਬਹੁਤ ਸੋਹਣਾ ਗਿਆਨੀ ਜੀ ਦੱਸਿਆ। ਅੱਗੇ ਆਉਂਦਾ ਗੁਰ ਕਿਰਪਾ ਤੇ ਹਰ ਮਨ ਵਸੈ, ਹੋਰ ਵਿਧ ਲਿਆ ਨਾ ਜਾ। ਉਹਦੀ ਬਖਸ਼ਿਸ਼ ਤੋਂ ਬਿਨਾਂ ਪਰਮਾਤਮਾ ਦਾ ਨਾਮ ਜੋ ਹੈ ਉਹ ਹਿਰਦੇ ਵਿੱਚ ਵਸ ਨਹੀਂ ਸਕਦਾ, ਕਿਉਂਕਿ ਇਹ ਮਨੁੱਖਾ ਜਨਮ ਜਿਹੜਾ ਹੈ ਇਹਨੂੰ ਜਨਮਾਂ ਜਨਮਾਂ ਦੀ ਮੈਲ ਲੱਗੀ ਹੈ। ਇੱਕ ਜਨਮ ਦੀ ਨਹੀਂ, ਦੋ ਜਨਮਾਂ ਦੀ ਨਹੀਂ। ਮਹਾਰਾਜ ਕਹਿੰਦੇ ਨੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਵਾ ਸਿਆਹ ਹੋ ਖਨਲੀ ਧੋਤੀ ਉਜਲੀ ਨਾ ਹੋਵਈ ਜੇ ਸੌ ਧੋਵਣ ਪਾਓ। ਅਤੇ ਜਿਹੜਾ ਸ਼ਬਦ ਪਾਤਸ਼ਾਹ ਨੇ ਫਰਮਾਨ ਕੀਤਾ ਨਾ ਭਾਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਚ ਤੇਰਾ ਕਿਤੇ ਨਾ ਕਾਮ ਮਿਲ ਸਾਧ ਸੰਗਤ ਭੱਜ ਕੇਵਲ ਨਾਮ। ਪਤਾ ਨਹੀਂ ਕਿਹੜੇ ਕਿਹੜੇ ਜਨਮਾਂ ਤੋਂ ਬਾਅਦ ਸਾਨੂੰ ਇਹ ਮਨੁੱਖਾ ਦੇਹੀ ਮਿਲੀ ਹੈ। ਕਈ ਜਨਮ
भय कीट पतंगा कई जन्म का जमीन कुरंगा कई जन्म पंखी सर्प हो कई जन्म हैवर बृख जोयो। सतगुरु कहिंदे ने मिल जगदीश मिलन की बरिया इसे मनुखा जन्म दे विच ही अकाल पुरख पतित पावन कृपा निधान वाहिगुरु की प्राप्ति हो सकती है। मनुखा जन्म इनू इस देही को सिमरै देव देवते भी लोचते ने चाहते ने कि सतगुरु साढ़े दे बख्शिश कर ताकि असी सिमरन करके असी बख्शिश करके बंदगी करके तेरे दर पहुँच सकीए। इस करके उहदी बख्शिश तो बिना उहदी कृपा तो बिना हिरदे विच नाम वसना बहुत औखा है। ज्ञानी जी गल वारी वारी आ जाती हरेक एपीसोड दे विच पिछे भी शब्द दे विच आया सी जिहदे ते दयाल ਹੁੰਦਾ ਮਹਾਰਾਜ ਜਿਸ ਤੇ ਦਿਆਲ ਹੋਇਆ ਮੇਰਾ ਸਵਾਮੀ ਜਿਸ ਨੂੰ ਦਿਆਲ ਹੋਇਆ ਹਾਂਜੀ ਸਵਾਮੀ ਹੈ ਨਾ ਸੋ ਗੁਰ ਸਿੱਖ ਗੁਰੂ ਮਨ ਭਾਵੇ ਉਪਦੇਸ਼ ਸੁਣਾਵੇ ਹਾਂਜੀ ਤੇ ਇੱਥੇ ਵੀ ਮਹਾਰਾਜ ਕਹਿ ਰਿਹਾ ਗੁਰ ਕਿਰਪਾ ਤੇ ਹਰ ਮਨ ਵਸੇ ਬਿਲਕੁਲ ਇੱਕੋ ਚੀਜ਼ ਹੈ ਨਾ ਪਰ ਸਾਡੇ ਵਿਊਅਰਸ ਨੂੰ ਥੋੜ੍ਹਾ ਜਿਹਾ ਹੋਰ ਡਿਟੇਲ ਦੇ ਵਿੱਚ ਕਿ ਦਿਆਲ ਹੋਣਾ ਜਾਂ ਕਿਰਪਾ ਹੋਣੀ ਫਿਰ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਫਿਰ ਉਦਮ ਤਾਂ ਆਪ ਨੂੰ ਹੀ ਕਰਨਾ ਪੈਂਦਾ ਅਤੇ ਤਾਂ ਹੀ ਦਿਆਲ ਹੁੰਦਾ ਜੇ ਉਹ ਕੁਛ ਕਰਾਂਗੇ ਕਿ ਇਹ ਤਾਂ ਇੱਥੇ ਕਹਿ ਰਿਹਾ ਵੀ ਜਿਸ ਨੂੰ ਦਿਆਲ ਹੋਵੇ ਜਾਂ ਗੁਰ ਕਿਰਪਾ ਤੇ ਹਰ ਮਨ ਵਸੇ। ਦੇਖੋ ਜਦੋਂ ਅਸੀਂ ਗੁਰੂ ਮਹਾਰਾਜ ਦੇ ਬਚਨਾਂ ਨੂੰ ਮੰਨਦੇ ਹਾਂ ਉਸ ਰਾਹ 'ਤੇ ਤੁਰਦੇ ਹਾਂ ਹੌਲੀ ਹੌਲੀ ਸਟੈਪ ਬਾਏ ਸਟੈਪ ਜਿਸ ਤਰ੍ਹਾਂ ਕਿ ਇਹੀ ਸ਼ਬਦ ਜਿਹੜਾ ਆਪ ਜੀ ਨੇ ਸ਼ੁਰੂਆਤ ਕੀਤੀ ਹੈ ਗੁਰ ਸਤਿਗੁਰੂ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਹੁਣ ਜੇਕਰ ਅਸੀਂ ਸਭ ਤੋਂ ਪਹਿਲਾਂ ਸਾਰਿਆਂ ਤੋਂ ਪਹਿਲੀ ਗੱਲ ਹੈ ਕਿ ਗੁਰੂ ਦੇ ਬਚਨ ਨੂੰ ਮੰਨਣ ਦੀ ਗੱਲ ਹੈ। ਜਿਸ ਕਿਸੇ ਨੇ ਵੀ ਗੁਰੂ ਦੇ ਬਚਨ ਨੂੰ ਮੰਨ ਲਿਆ ਮਹਾਰਾਜ ਉਸ 'ਤੇ ਦਿਆਲ ਹੋ ਗਿਆ। ਹੁਣ ਗੁਰੂ ਸਾਹਿਬ ਦੂਸਰੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਬਾਬਾ ਲਹਿਣਾ ਜੀ ਪਹਿਲਾਂ ਸਨ ਜਿਨ੍ਹਾਂ ਦਾ ਪਹਿਲਾਂ ਨਾਮ ਭਾਈ ਲਹਿਣਾ ਜੀ ਸੀ। ਜਿਸ ਵਕਤ ਜਗਤ ਗੁਰੂ ਨੇ ਸਿੱਖ ਧਰਮ ਦੇ ਬਾਣੀ ਨੇ ਆਖਿਆ ਕਿ ਭਾਈ ਚੜ੍ਹ ਜਾ ਦਰਖਤ ਦੇ ਉੱਤੇ ਇਹਨੂੰ ਹਲੂਣਾ ਦੇ ਤਾਂ ਕਿ ਮਿਠਾਈਆਂ ਡਿੱਗਣ ਸੰਗਤਾਂ ਨੂੰ ਛਕਾਵਾਂਗੇ ਅਤੇ ਪਹਿਲਾਂ ਭਾਈ ਸਾਹਿਬ ਬਾਬਾ ਸ੍ਰੀ ਚੰਦ ਜੀ ਨੂੰ ਵੀ ਹੁਕਮ ਹੋਇਆ ਬਾਬਾ ਲਖਮੀ ਦਾਸ ਜੀ ਨੂੰ ਵੀ ਹੁਕਮ ਹੋਇਆ ਉਹਨਾਂ ਨੇ ਨਾਂਹ ਕਰ ਦਿੱਤੀ ਅਤੇ ਬਾਬਾ ਲਹਿਣਾ ਜੀ ਕਹਿਣ ਲੱਗੇ ਗੱਲ ਮਠਿਆਈਆਂ ਦੀ ਨਹੀਂ ਗੱਲ ਬਚਨ ਮੰਨਣ ਦੀ ਹੈ। ਮੈਨੂੰ ਤਾਂ ਹੁਕਮ ਹੋਇਆ ਮੈਨੂੰ ਤਾਂ ਇਹ ਹੁਕਮ ਹੋਇਆ ਕਿ ਤੁਸੀਂ ਚੜ੍ਹ ਜਾਓ ਉੱਤੇ ਅਤੇ ਉਹਨੂੰ ਹਲੂਣਾ ਦਿਓ ਮਠਿਆਈਆਂ ਡਿੱਗਣ ਜਾਂ ਨਾ ਡਿੱਗਣ ਮੈਂ ਤਾਂ ਸਭ ਤੋਂ ਪਹਿਲਾਂ ਬਚਨ ਮੰਨਣਾ। ਹੁਣ ਅੱਜ ਸਾਡੇ ਵਿੱਚ ਕਈ ਕਿੰਤੂ ਪਰੰਤੂ ਹੋ ਰਹੇ ਨੇ ਜੇ ਅਸੀਂ ਕਿਸੇ ਨੂੰ ਕਹਿੰਦੇ ਹਾਂ ਕਿ ਅੰਮ੍ਰਿਤ ਛਕੋ ਜੀ ਗੁਰੂ ਦੇ ਸਿੰਘ ਸਜੋ ਜੀ ਦਸਮ ਪਿਤਾ ਦੇ ਰਹਿਤਨਾਮਿਆਂ ਦੇ ਵਿੱਚ ਸਾਨੂੰ ਇਹ ਹੁਕਮ ਨੇ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੇ ਰਹਿਣੀ ਰਹੇ ਸੋਈ ਸਿੱਖ ਮੇਰਾ ਉਹ ਸਾਹਿਬ ਮੈਂ ਉਸ ਕਾ ਚਿਹਰਾ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੇਂ ਹੋ ਕਰੋ ਨਿਵਾਸ। ਅਤੇ ਜਿਹੜੇ ਗੱਲਾਂ ਕਰਨ ਵਾਲੇ ਨੇ ਉਹ ਕਹਿੰਦੇ ਨੇ ਜੀ ਕੀ ਲੋੜ ਹੈ ਅੰਮ੍ਰਿਤ ਛਕਣ ਦੀ ਲੇਕਿਨ ਸਤਿਗੁਰਾਂ ਨੇ ਜਾਂ ਜਦੋਂ ਕਿਰਪਾ ਹੋਊ ਜਦੋਂ ਉਹਦੀ ਕਿਰਪਾ ਹੋਊਗੀ ਆਪੇ ਚੁਕਾਲੀ ਆਮ ਇਹ ਗੱਲ ਕਹਿ ਦਿੰਦੇ ਨੇ ਕਹਿ ਦਿੰਦੇ ਹਾਂ ਠੀਕ ਹੈ ਲੇਕਿਨ ਮਨ ਸੱਚਾ ਹੋਣਾ ਚਾਹੀਦਾ ਇਹ ਤੇ ਇਹ ਤੇ ਗੱਲਾਂ ਨੇ ਗੱਲਾਂ ਨਾ ਮੰਨਣ ਦੀਆਂ ਕਿਉਂਕਿ ਗੁਰੂ ਸਾਹਿਬ ਨੇ ਪਾਵਨ ਬਾਣੀ ਵਿੱਚ ਵੀ ਫੁਰਮਾਨ ਕੀਤਾ। ਮੈਂ ਇਸ ਲਈ ਬੇਨਤੀ ਕਰ ਰਿਹਾ ਕਿ ਸਾਨੂੰ ਇੱਕ ਇੱਕ ਲਫ਼ਜ਼ ਜਿਹੜਾ ਉਹਦੀ ਟ੍ਰਾਂਸਲੇਸ਼ਨ ਕਰਨੀ ਉਹਦਾ ਤਰਜਮਾ ਕਰਨਾ ਉਹਨੂੰ ਸਮਝਣਾ ਬੜਾ ਜ਼ਰੂਰੀ ਹੈ। ਠੀਕ ਹੈ ਜੀ ਠੀਕ ਹੈ ਆਪਣੇ ਕੋਲ ਪਲੰਟੀ ਆਫ ਟਾਈਮ ਹੈਗਾ ਪਰ ਦੋ ਦੀ ਤਿੰਨ ਵਿੱਚ ਹੀ ਕਰ ਸਕਦੇ ਹਾਂ। ਗੁਰ ਕਹਿਆ ਸਾਕਾਰ ਕਮਾਵਹੁ ਗੁਰੂ ਦੇ ਸਿੱਖ ਨੂੰ ਇਹ ਹੁਕਮ ਹੈ ਕਿ ਜੋ ਗੁਰੂ ਨੇ ਕਿਹਾ ਤੂੰ ਕੇਵਲ ਤੇ ਕੇਵਲ ਉਹ ਕਰ ਉਸ ਨੂੰ ਮੰਨ ਗੁਰੂ ਦੇ ਬਚਨਾਂ 'ਤੇ ਚੱਲ। ਗੁਰ ਕਹਿਆ ਸਾਕਾਰ ਘੁਮਾਵਹੋ ਗੁਰ ਕੀ ਕਰਨੀ ਕਾਹੇ ਧਾਵਹੋ। ਸਤਿਗੁਰੂ ਫਰਮਾਉਂਦੇ ਨੇ ਕਿ ਗੁਰੂ ਦੇ ਕੰਮਾਂ ਵੱਲ ਨਹੀਂ ਦੇ ਇਹ ਉਹ ਜਾਣੇ ਕਿਉਂਕਿ ਉਹ ਅਕਾਲ ਪੁਰਖ ਦਾ ਰੂਪ ਨੇ। ਠੀਕ ਹੈ ਕਿ ਉਹ ਮਨੁੱਖਾ ਜਨਮ ਜਾਮੇ ਵਿੱਚ ਨੇ ਲੇਕਿਨ ਵਾਸਤਵ ਦੇ ਵਿੱਚ ਉਹਨਾਂ ਦਾ ਇਹ ਸਰੀਰ ਨਹੀਂ ਹੈ। ਇਸੇ ਵਾਸਤੇ ਅਸੀਂ ਗੁਰੂ ਮਹਾਰਾਜ ਪਾਤਸ਼ਾਹ ਨੂੰ ਕਹਿੰਦੇ ਗੁਰੂ ਨਾਨਕ ਦੇਵ ਜੀ ਨੂੰ ਆਪ ਨਰਾਇਣ ਕਲਾ ਆਧਾਰ ਜਗ ਮੈਂ ਪਰਵਰਿਓ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਅਤੇ ਗੁਰੂ ਸਾਹਿਬ ਫਰਮਾਉਂਦੇ ਨੇ ਕਿ ਤੁਸੀਂ ਗੁਰੂ ਦੀ ਕਰਨੀ ਵੱਲ ਨਹੀਂ ਦੇਖਣਾ ਗੁਰੂ ਦਾ ਕੇਵਲ ਅਤੇ ਕੇਵਲ ਹੁਕਮ ਮੰਨਣਾ ਜੋ ਸਾਨੂੰ ਵਚਨ ਕੀਤੇ ਨੇ ਜੋ ਹੁਕਮ ਕੀਤਾ ਉਹਨੂੰ ਮੰਨੋ ਫਿਰ ਉਹਦੇ ਵਿੱਚ ਉਹ ਆਨੰਦ ਹੈ
ਉਹਦੇ ਵਰਗਾ ਕੋਈ ਆਨੰਦ ਹੋਰ ਨਹੀਂ ਹੋ ਸਕਦਾ। ਗੁਰ ਕਹਿਆ ਸਾਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਤਾਵੋ। ਅਸੀਂ ਗੁਰੂ ਦਾ ਬਚਨ ਮੰਨਣਾ। ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਵੀ ਗੁਰੂ ਦੇ ਪਾਵਨ ਬਾਣੀ ਨੂੰ ਧਿਆਨ ਨਾਲ ਸੁਣੀਏ, ਧਿਆਨ ਨਾਲ ਉਹਨੂੰ ਹਿਰਦੇ ਵਿੱਚ ਵਸਾਈਏ। ਹੁਣ ਮੈਂ ਆਪ ਜੀ ਨੂੰ ਬੇਨਤੀ ਕਰਾਂ ਕਿ ਸੱਜਣ ਦੇ ਕੋਲ ਜਗਤ ਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਗਏ, ਕਿਰਪਾ ਦੀ ਗੱਲ ਆਪ ਕਰ ਰਹੇ ਹੋ ਕਿ ਉਸ ਦੀ ਕਿਰਪਾ ਤੋਂ ਬਿਨਾਂ, ਬਖਸ਼ਿਸ਼ ਤੋਂ ਬਿਨਾਂ ਮਿਹਰਾਮਤ ਨਹੀਂ ਹੁੰਦੀ। ਹੁਣ ਸਤਿਗੁਰਾਂ ਨੇ ਸੱਜਣ ਠੱਗ ਨੂੰ ਉਪਦੇਸ਼ ਦੇਣਾ ਸੀ, ਉਹ ਜਾਂਦੇ ਹੀ ਉੱਥੇ ਸੀ ਜਿਹਨਾਂ ਨੂੰ ਉਪਦੇਸ਼ ਦੇਣਾ ਹੁੰਦਾ ਸੀ, ਜਿਹਨਾਂ ਨੂੰ ਕਲਯੁਗ ਭਵ ਸਾਗਰ ਤੋਂ ਤਾਰਨਾ ਸੀ, ਬਖਸ਼ਿਸ਼ ਕਰਨੀ ਸੀ ਜਿਸ 'ਤੇ, ਉੱਥੇ ਹੀ ਜਾਂਦੇ ਸੀ। ਹੁਣ ਉਹਦੇ ਇਤਿਹਾਸ ਬਾਰੇ ਸਾਰੀ ਆਪਣੀ ਸਿੱਖ ਜਗਤ ਦੇ ਸਿੱਖ ਜਗਤ ਜਾਣਦਾ, ਉਡੀਕ ਕਰਨ ਲੱਗਾ ਕਿ ਕਦੋਂ ਇਹ ਆਰਾਮ ਕਰਨ ਮਹਾਂਪੁਰਖ ਅਤੇ ਕਦੋਂ ਮੈਂ ਇਹਨਾਂ ਦਾ ਸਮਾਨ ਜਿਹੜਾ ਹੈ ਜੋ ਕੁਛ ਵੀ ਹੈ ਲੁੱਟ ਲਵਾਂ। ਵਾਰ ਵਾਰ ਕਹਿਣ ਲੱਗਾ ਮਹਾਰਾਜ ਸਮਾਂ ਹੋ ਗਿਆ, ਸੋਵੋ ਆਰਾਮ ਕਰੋ। ਲੇਕਿਨ ਸਤਿਗੁਰੂ ਉਹਦੇ ਮਨ ਦੀ ਜਾਣਦੇ ਸੀ। ਹਜ਼ੂਰ ਨੇ ਕੀਰਤਨ ਕਰਨਾ ਆਰੰਭ ਕੀਤਾ, ਉਹਦੇ ਸਿਮਰਨ ਵਿੱਚ ਜੁੜ ਗਿਆ, ਸੁਰਤੀ ਪਰਮਾਤਮਾ ਨਾਲ ਲਾਈ ਅਤੇ ਅਖੀਰ ਪਾਵਨ ਬਾਣੀ ਵਿੱਚ ਸ਼ਬਦ ਆਉਂਦਾ, ਉੱਜਲ ਕਹਿਹਾਂ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰਈ ਜੇ ਸਹੁ ਧੋਵਾਂ ਤਿਸ। ਸੱਜਣ ਨੂੰ ਮੁਖਾਤਬ ਕਰਕੇ ਕਿਹਾ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀ ਹੈ ਤਿੱਥੇ ਖੜਾ ਦਿਸਣ। ਸਤਿਗੁਰੂ ਕਹਿਣ ਲੱਗੇ ਕਿ ਤੂੰ ਨਾਂ 'ਤੇ ਆਪਣਾ ਸੱਜਣ ਰੱਖਿਆ, ਲੇਕਿਨ ਸੱਜਣਾਂ ਵਾਲੇ ਕੰਮ ਕੋਈ ਨਹੀਂ ਤੇਰੇ। ਇਹ ਸਾਰੇ ਸ਼ਬਦ ਦਾ ਜੋ ਭਾਵ ਅਰਥ ਹੈ ਬਹੁਤ ਹੀ ਪਿਆਰਾ ਹੈ। ਆਪਣੇ ਆਪ ਹੀ ਉਹਦੇ ਜਦੋਂ ਉਹਨੂੰ ਸਮਝ ਲੱਗੀ, ਪਤਾ ਲੱਗਿਆ ਕਿ ਗੁਰੂ ਮਹਾਰਾਜ ਨੇ ਤਾਂ ਮੇਰੇ ਅੰਦਰਲੀ ਜੋ ਵੀ ਗੱਲ ਸੀਗੀ ਸਾਰੀ ਬਾਹਰ ਲੈ ਆਉਂਦੀ, ਸਾਰੀ ਦੱਸ ਦਿੱਤੀ ਹੈ, ਅਤੇ ਵਾਕਈ ਮੈਂ ਗੁਨਾਹਗਾਰ ਹਾਂ। ਕਹਿਣ ਦਾ ਭਾਵ ਕਿ ਉਸਨੇ ਇੱਕੋ ਸ਼ਬਦ ਸਰਵਣ ਕੀਤਾ। ਆਪਾਂ ਮੰਨਣ ਦੀ ਗੱਲ ਕਰ ਰਹੇ ਸੀ ਗੁਰੂ ਦੇ ਹੁਕਮ ਨੂੰ, ਜ਼ਿੰਦਗੀ ਵਿੱਚ ਉਸਨੇ ਇੱਕ ਸ਼ਬਦ ਸੁਣਿਆ, ਉੱਜਲ ਕਹਿਹਾਂ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ ਤਿਸ। ਅਤੇ ਉਹ ਇੱਕ ਸ਼ਬਦ ਸੁਣ ਕੇ ਹੀ ਉਹਦੀ ਕਾਇਆ ਪਲਟ ਗਈ, ਉਹਦਾ ਮਨ ਤਬਦੀਲ ਹੋ ਗਿਆ। ਅੱਜ ਵੀ ਜੇਕਰ ਅਸੀਂ ਬਾਣੀ ਸੁਣ ਕੇ, ਕਥਾ ਸੁਣ ਕੇ, ਗੁਰੂ ਦੇ ਵਿਚਾਰ ਸੁਣ ਕੇ ਸਾਡੇ ਅੰਦਰ ਤਬਦੀਲੀ ਨਹੀਂ ਆਉਂਦੀ, ਤਾਂ ਸਮਝੋ ਕਿ ਸਾਡਾ ਜਾਣ ਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਮਨ ਤਾਂ ਬਦਲਿਆ ਨਹੀਂ, ਮਨ ਤਾਂ ਉੱਥੇ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਅਸੀਂ ਗ੍ਰਸੇ ਹੋਏ ਹਾਂ, ਅਤੇ ਜੇਕਰ ਤਬਦੀਲੀ ਨਹੀਂ ਆਈ ਤਾਂ ਫਿਰ ਬਾਣੀ ਦਾ ਅਸਰ ਨਹੀਂ ਹੋਇਆ। ਪਰ ਇੱਥੇ ਉਹੀ ਇੱਕ ਮੇਰੇ ਕੋਲ ਟੈਕਸਟ ਹੈਗਾ ਕਿਸੇ ਦਾ ਆਇਆ ਹੋਇਆ ਭੈਣ ਜੀ ਦਾ ਜੀ, ਕਿ ਇਹ ਤੁਸੀਂ ਆਪਾਂ ਪਿਛਲਾ ਵੀ ਸ਼ਬਦ ਜਿਵੇਂ ਹੋਣਾ ਸ਼ੁਰੂ ਕੀਤਾ ਕੁਦਰਤੀ, ਫਿਰ ਉਹਦੇ ਵਿੱਚ ਵੀ ਗੁਰ ਕਿਰਪਾ, ਮੈਂ ਉੱਥੇ ਹੀ ਆਉਣਾ ਫਿਰ ਵੀ ਦਿਆਲ ਹੋਣ ਦੀ ਗੱਲ, ਜਿਹਦੇ 'ਤੇ ਦਿਆਲ ਹੋਊ, ਜਿਵੇਂ ਤੁਸੀਂ ਆਪ ਜੀ ਨੇ ਉਹ ਭਾਈ ਲਹਿਣਾ ਜੀ ਦੀ ਵੀ ਸਾਖੀ ਸੁਣਾਈ, ਨਾਲ ਸ਼੍ਰੀ ਚੰਦ ਜੀ ਵੀ ਸੀ, ਬਾਬਾ ਸ਼੍ਰੀ ਚੰਦ ਜੀ ਵੀ ਸੀ, ਬਾਬਾ ਲਖਮੀ ਦਾਸ ਜੀ ਸੀ, ਕਿ ਉਦੋਂ ਉਹਨਾਂ 'ਤੇ ਪੂਰਨ ਕਿਰਪਾ ਨਹੀਂ ਸੀ ਜਾਂ ਪੂਰਨ ਗੁਰੂ ਸਾਹਿਬ ਦਿਆਲ ਨਹੀਂ ਹੋਏ ਸੀ? ਬਖਸ਼ਿਸ਼ ਹੈ ਸੀ, ਹਾਂ ਕਿਰਪਾ ਹੈ ਸੀ, ਗੁਰੂ ਸਾਹਿਬ ਦੀ ਉਹ ਸੰਤਾਨ ਸਨ। ਹਾਂ, ਇੱਥੋਂ ਤੱਕ ਵੀ ਮਹਾਰਾਜ ਨੇ ਕਿਹਾ ਕਿ ਇਹਨਾਂ ਦੇ ਕੁੱਤਿਆਂ ਨੂੰ ਵੀ ਪੂਜਿਆ ਜਾਏਗਾ। ਠੀਕ, ਇਹ ਨਹੀਂ ਗੱਲ, ਨਹੀਂ ਉਹ ਤਾਂ ਠੀਕ ਹੈ, ਲੇਕਿਨ ਉਹ ਗੱਲ, ਹਾਂਜੀ, ਪਰ ਜਿੱਥੇ ਬਖਸ਼ਿਸ਼ ਵਾਲੀ ਜਿਹੜੀ ਗੱਲ ਨਿਤਰੇ, ਜਿਹੜਾ ਫਿਰ ਇੱਕ ਭਾਈ ਲਹਿਣਾ ਜੀ ਨਿਤਰੇ, ਜਿਹੜੀ ਕਿਰਪਾ ਵਾਲੀ ਜਿਹੜੀ ਗੱਲ ਹੈ, ਹਾਂ ਉਹ ਵਿਰਲੇ 'ਤੇ, ਵਿਰਲੇ ਹੈਣ, ਵਿਰਲੇ ਜੱਗ ਮੈਂ ਉੱਤਮ ਕਾਢੀ ਹੈ ਵਿਰਲੇ ਕੇ ਹੀ ਕੇ, ਉਹ ਜਿਸ ਜੋਤ ਨੂੰ ਪ੍ਰਾਪਤ ਕਰਨ ਵਾਸਤੇ ਆਏ ਸਨ, ਇਹ ਤਾਂ ਸ਼ੁਰੂ ਦੇ ਵਿੱਚ ਹੀ ਮਹਾਰਾਜ ਨੇ ਗੱਲ ਕਹਿਤੀ ਸੀ ਜਦੋਂ ਆਏ ਸੀ ਘੋੜੀ 'ਤੇ ਚੜ੍ਹ ਕੇ ਬਾਬਾ ਲਹਿਣਾ ਜੀ, ਅਤੇ ਉਦੋਂ ਜਿਸ ਵਕਤ ਪਤਾ ਲੱਗਾ ਕਿ ਨਾਨਕ ਪਾਤਸ਼ਾਹ ਤਾਂ ਇਹੀ ਨੇ, ਮੇਰੇ ਕੋਲ ਬੜੀ ਵੱਡੀ ਭੁੱਲ ਹੋ ਗਈ ਹੈ, ਜਿਹੜਾ ਮੈਂ ਘੋੜੀ 'ਤੇ ਚੜ੍ਹ ਕੇ ਉਹ ਤੁਸੀਂ ਲੈਣ ਵਾਲਾ ਕਹਿੰਦੇ ਹੋ ਇੱਦਾਂ ਹੀ ਆਉਂਦਾ, ਅਤੇ ਆਪ ਪੈਦਲ ਚੱਲ ਕੇ ਆਏ ਨੇ, ਅਤੇ ਉਦੋਂ ਵੀ ਮਹਾਰਾਜ ਨੇ ਇਹ ਇਸ਼ਾਰਾ ਕਰ ਦਿੱਤਾ ਉੱਥੇ। ਫਿਰ ਗਿਆਨੀ ਜੀ ਥੋੜ੍ਹਾ ਜਿਹਾ, ਜੇ ਸੰਗਤ ਗੁਰੂ ਜਦੋਂ ਆਪਾਂ ਗੁਰਦੁਆਰੇ ਜਾਂਦੇ ਹਾਂ, ਹਾਂਜੀ, ਸੌ ਬੰਦਾ ਸਮਝ ਲਓ ਬੈਠਾ, ਸੋਚੋ ਜੀ ਦੋ ਚਾਰ ਦਸ ਬੰਦਿਆਂ 'ਤੇ ਕਿਰਪਾ ਹੋਈ, ਜਿਹੜੇ ਐਨ ਨਾਮ ਨਾਲ ਬਾਣੀ ਪੜ੍ਹ ਰਹੇ ਆ ਜਾਂ ਸੁਣ ਰਹੇ ਆ ਜਾਂ ਉਹ ਉਹਨਾਂ 'ਤੇ ਅਮਲ ਹੋ ਰਿਹਾ, ਕੀ ਕਾਰਨ ਹੈ ਕਿ 90 ਬੰਦਿਆਂ 'ਤੇ ਅਸਰ ਨਹੀਂ ਹੋ ਰਿਹਾ? ਅਤੇ ਮੈਂ ਆਪਾਂ ਦਸ ਵੀ ਮੇਰੇ ਖਿਆਲ ਉਹਨਾਂ ਦੇ ਵਿੱਚੋਂ ਹੋਏਗਾ ਕਿ ਜੇ 25-25, 30-30 ਸਾਲਾਂ ਦੇ ਆਪਾਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਾਂਦੇ ਲੋਕ, ਜਾਂ
इन्नी बाणी पढ़दे तां ओह असर नहीं होया ते जिहड़े कई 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 वारी कई बंदे कुदरती अचन चेती आउंदे आ थोड़ी देर आउंदे तां पैंदे तां उहनां ते बड़ी किरपा हो जांदी है। जिहड़ा गुरु आ उहदी तां किरपा सारिआं ते सेम ही हुंदी आ, पर इह किसे ने जिवें किसे ने जे किसे ने झोली वड़ा जिवें पिछली एपीसोड च दस्सिआ सी जे उह किसे ने झोली अड्डी होगी तां उहदे विच कुछ पै जूगा, जे नहीं अड्डी होगी तां उह च नहीं पऊगा। ਉਹਦਾ ਇਹਦਾ ਕੀ ਮਤਲਬ? ਫਿਰ ਇਹਦਾ ਮਤਲਬ ਜਿਹੜੇ 90% ਜਿਹੜੇ ਗੁਰਦੁਆਰੇ ਗੁਰੂ ਘਰ ਸੰਗਤ ਦੇ ਵਿੱਚ ਜਾਂਦੇ ਹੈ ਉਹ ਕੁਛ ਟਾਈਮ ਲੱਗਦਾ ਜਾਂ, ਪਰ ਅਸੀਂ ਦੇਖਦੇ ਹਾਂ ਕਿ ਇੰਨੇ ਇੰਨੇ ਸਾਲ ਹੋ ਗਏ ਆ ਅਤੇ ਉਹ ਸਭ ਕੁਛ ਖਾਂਦੇ ਪੀਂਦੇ ਹਲੇ ਵੀ ਉਹ ਜਿਹੜੇ ਕਹਿਤਾਂ 'ਚ ਪਏ ਹੋਏ ਆ ਅਤੇ ਉਹ ਗੁਰੂ ਘਰ 'ਚ ਵੀ ਅੱਗੇ ਹੁੰਦੇ। ਵੀਰ ਜੀ ਗੱਲ ਸਾਰੀ ਭਾਵਨਾ ਦੀ ਹੈ। ਜਿਸ ਤਰ੍ਹਾਂ ਆਪ ਜੀ ਨੇ ਜ਼ਿਕਰ ਕੀਤਾ ਹੈ ਕਿ 100 ਬੰਦੇ ਜਾਂਦੇ ਆ ਅਤੇ 90 'ਤੇ ਅਸਰ ਨਹੀਂ ਹੁੰਦਾ। ਦੇਖੋ ਗੁਰੂ ਦੀ ਸੰਗਤ ਵਿੱਚ ਚੱਲ ਕੇ ਜਾਣਾ ਇਹ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ। ਇਹ ਬੜੀ ਵੱਡੀ ਗੱਲ ਹੈ ਕਿਉਂਕਿ ਸਿੱਖ ਧਰਮ ਦੇ ਫਿਲਾਸਫਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਜ਼ਿਕਰ ਕੀਤਾ ਹੈ ਕਿ ਜੇਕਰ ਗੁਰੂ ਦੇ ਚਰਨਾਂ ਵੱਲ ਕੋਈ ਚੱਲ ਕੇ ਇੱਕ ਕਦਮ ਜਾਂਦਾ ਅਤੇ ਕਰੋੜਾਂ ਕਦਮ ਜਿਹੜਾ ਸਤਿਗੁਰੂ ਮਹਾਰਾਜ ਉਹਨੂੰ ਲੈਣ ਵਾਸਤੇ ਆਉਂਦੇ ਨੇ। ਐਡੀ ਯਾਨੀ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਉਹ ਵੀ ਕਿਰਪਾ। ਜਿਹੜਾ ਵੀ ਜੀਵ ਜਿਹੜਾ ਵੀ ਗੁਰੂ ਦਾ ਸਿੱਖ ਗੁਰੂ ਦੀ ਸੰਗਤ ਵੱਲ ਚੱਲ ਕੇ ਜਾਂਦਾ ਹੈ ਮਹਾਰਾਜ ਬਲਹਾਰ ਜਾਂਦੇ ਨੇ, ਉਹਦੇ ਤੋਂ ਕੁਰਬਾਨ ਜਾਂਦੇ ਨੇ ਉਹਦੇ ਤੋਂ। ਲੇਕਿਨ ਹੁਣ ਉੱਥੇ ਜਾ ਕੇ ਉਹਦੀ ਭਾਵਨਾ ਜਿਸ ਤਰ੍ਹਾਂ ਦੀ ਬਣਦੀ ਹੈ ਉਹਦੇ ਮੁਤਾਬਿਕ ਉਹਨੂੰ ਫਲ ਮਿਲਦਾ। ਇਹਦੇ ਬਾਰੇ ਕਲੀਅਰ ਕੀਤਾ ਹੈਗਾ ਮਹਾਰਾਜ ਨੇ ਪਾਵਨ ਬਾਣੀ ਵਿੱਚ ਹੀ। ਹਜ਼ੂਰ ਫਰਮਾਨ ਕਰਦੇ ਨੇ ਸਤਿਗੁਰ ਸਦਾ ਦਿਆਲ ਹੈ ਭਾਈ, ਉਹ ਤਾਂ ਸਾਰਿਆਂ 'ਤੇ ਦਿਆਲ ਹੈ, ਉਹ ਤਾਂ ਸਭ 'ਤੇ ਕਿਰਪਾਲੂ ਹੈ। ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਭਾਰ ਗਨੀਮਨ ਗਾਰੈ ਪਚ ਪਸ਼ੂ ਨਗ ਨਾਗ ਨਰਾਧਵ ਸਰਬ ਸਮੈ ਸਭ ਕੋ ਪ੍ਰਤਪਾਰੈ ਪੋਖਤ ਹੈ ਜਲ ਮੇ ਥਲ ਮੇ ਫਲ ਮੇ ਕਲ ਕੇ ਨਹੀਂ ਕਰਮ ਵਿਚਾਰੈ ਦੀਨ ਦਿਆਲ ਦਇਆ ਨਿਤ ਦੋਖਨ ਦੇਖਤ ਹੈ। ਦੋਖਨ ਦੇਖਤ ਤੋਂ ਮਤਲਬ ਸਾਡੇ ਔਗੁਣਾਂ ਨੂੰ ਜਾਣਦਾ, ਦੇਖ ਰਿਹਾ ਕਿ ਅਸੀਂ ਗੁਨਾਹ ਕਰ ਰਹੇ ਹਾਂ, ਅਸੀਂ ਭੁੱਲਾਂ ਕਰ ਰਹੇ ਹਾਂ, ਅਸੀਂ ਪਾਪ ਕਰ ਰਹੇ ਹਾਂ, ਅਸੀਂ ਕੁਕਰਮ ਕਰ ਰਹੇ ਹਾਂ। ਦੋਖਨ ਦੇਖਤ ਹੈ ਪਰ ਦੇਤ ਨਾ ਹਾਰੈ, ਫਿਰ ਵੀ ਉਹ ਰੋਜ਼ੀ ਦੇਣੀ ਬੰਦ ਨਹੀਂ ਕਰਦਾ, ਇੰਨਾ ਦਿਆਲ ਹੈ। ਸਤਿਗੁਰੂ ਫਰਮਾਉਂਦੇ ਨੇ ਸਤਿਗੁਰ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ ਏਕ ਨਦਰ ਕਰ ਵੇਖੈ ਸਭੇ ਉੱਪਰ ਜਿਹਾ ਭਾਉ ਤੇਹਾ ਫਲ ਪਾਈਐ। ਦੇਖੋ ਹੁਣ ਭਾਵਨਾ ਦੀ ਗੱਲ ਹੈ। ਹੁਣ ਤੁਸੀਂ ਉੱਥੇ ਜਾ ਕੇ ਮਹਾਰਾਜ ਦੇ ਚਰਨਾਂ 'ਚ ਕਿਸ ਤਰ੍ਹਾਂ ਲੇਬਲ ਆਈ ਹੈ, ਕਿਸ ਤਰ੍ਹਾਂ ਸੁਰਤੀ ਨੂੰ ਜੋੜਿਆ ਅਤੇ ਸ਼ਬਦ ਨੂੰ ਕਿਸ ਤਰ੍ਹਾਂ ਆਪਣੇ ਹਿਰਦੇ ਵਿੱਚ ਵਸਾ ਰਹੇ ਹੋ, ਉਹਦੇ 'ਤੇ ਮਹਾਰਾਜ ਨੇ ਡਿਸੀਜ਼ਨ ਲਿਆ। ਫਿਰ ਇਹ ਆ ਗਿਆ, ਭੈਣ ਜੀ ਨੂੰ ਇਹੀ ਕਹਾਂਗੇ ਕਿ ਭੈਣ ਜੀ ਨਾਮ ਹੀ ਨਹੀਂ ਲਵਾਂਗਾ ਸਤਸੰਗ ਜੀ। ਭੈਣ ਜੀ ਤੁਸੀਂ ਜਿਹੜੇ ਪਾਸੇ ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਇ ਚੱਲ ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ, ਜਿਹੜੇ ਤੁਸੀਂ ਲੱਗੇ ਹੋਏ ਨਾ ਜਿਵੇਂ ਸਿਮਰਨ 'ਚ ਤੁਸੀਂ ਜਾਂਦੇ ਹੋ 4 ਤੋਂ 5 ਤਾਂ ਜਾਓ, ਕੋਈ ਤੁਸੀਂ ਬਰੀ ਨਹੀਂ ਕਦੀ। ਪਰ ਹੋ ਸਕਦਾ, ਮੈਂ ਨਹੀਂ ਕਹਿੰਦਾ ਤੁਸੀਂ ਕਰਦੇ ਜਾਂ ਕਿੱਦਾਂ, ਕਿ ਜਦੋਂ 4 ਤੋਂ 5 ਆਪਾਂ ਆਨੰਦ ਮਾਣਿਆ ਅਤੇ 5 ਤੋਂ 5:30 ਲੰਗਰ ਹਾਲ 'ਚ ਆ ਕੇ ਨਿੰਦਿਆ ਚੁਗਲੀ 'ਚ ਪੈ ਗਏ ਆਪਾਂ, ਉੱਥੇ ਫਿਰ ਆਪਾਂ ਪ੍ਰਾਪਤੀ ਨਹੀਂ ਕਰ ਸਕਦੇ। ਇਹ ਭੈਣ ਜੀ ਸਪੈਸ਼ਲੀ ਤੁਹਾਨੂੰ ਨਹੀਂ ਮੈਂ ਕਹਿ ਰਿਹਾ, ਮੈਂ ਸਾਧ ਸੰਗਤ ਜੀ ਨੂੰ ਵਿੱਚੇ ਮੈਂ ਵੀ ਆ ਰਿਹਾ। ਉਹ ਕਈ ਵਾਰੀ ਜਿਹੜਾ ਘੰਟਾ ਅਸੀਂ ਆਨੰਦ ਮਾਣਿਆ, ਘੰਟੇ ਦੇ ਵਿੱਚ ਜੇ 10 ਮਿੰਟ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਵੀ ਲੱਗ ਗਈ ਹੈ, ਪਾਉਂਦੀ ਘੰਟਾ ਉੱਥੇ ਬੈਠੇ ਹਾਂ, ਲੇਕਿਨ ਜੇ 10 ਮਿੰਟ ਉਹਦੇ ਵਿੱਚ ਹਾਜ਼ਰੀ ਲੱਗ ਗਈ ਉਹਦਾ ਆਨੰਦ ਬੜਾ। ਲੇਕਿਨ 5 ਤੋਂ 5:30 ਅਸੀਂ ਕੀ ਕੀਤਾ? ਜੇ ਆਪਾਂ ਉਹਦੇ ਵਿੱਚ ਨਿੰਦਿਆ ਚੁਗਲੀ ਦੇ ਵਿੱਚ ਪੈ ਗਏ ਤਾਂ ਫਿਰ ਭਲੀ ਕਿਸੇ ਕੀ ਰਾਹੀਂ, ਹਾਂ ਤੇ ਕੌਣ ਕਰਦੇ ਨੇ ਮਨਮੁਖ ਮੁਗਧ ਕਰਾਂ। ਸੋ ਇਹਨਾਂ ਚੀਜ਼ਾਂ ਤੋਂ ਬਚੋ ਅਤੇ ਉਹ ਜਿਹੜਾ ਆਪਾਂ ਸਿਮਰਨ ਆ ਉਹਦਾ ਤੁਹਾਨੂੰ ਫਾਇਦਾ ਹੀ ਫਾਇਦਾ। ਜਦੋਂ ਘਰੋਂ ਚੱਲ ਪਏ ਨਾ, ਜਿਵੇਂ ਇਹਨਾਂ ਨੇ ਕਿਹਾ ਕਿ ਸਤਿਗੁਰ ਕੋਟ ਪੈਂਡਾ ਅੱਗੇ ਹੋ ਲਈਦਾ, ਉਹ ਗੁਰੂ ਸਾਹਿਬ ਤੁਹਾਡੇ 'ਤੇ ਖੁਸ਼ ਆ ਕਿ ਤੁਸੀਂ ਅੰਮ੍ਰਿਤ ਵੇਲਾ ਰੱਖਿਆ ਹੋਇਆ। ਪਰ ਇਹ ਹੌਲੀ ਹੌਲੀ
इनू सामभ के रखो तो इनू कमाई जी उत्थे घंटा करते हो तो उन्होंने कमाई नू नाल लैके आओ वापस। सो ये नहीं कि भी आप जो चार तो पाँच आप सिमरन च बह गए तो पाँच बजे लंगर हॉल च आए तो अद्धा घंटा उत्थे बीबिया नाल गल्लां बातां मारियां तो एक दूजे की निंदा चुगली हो गई तो वह जो घंटे का अपना हैगा वह कई बार आप घाटे च ही करवाने। गुरु घर च कहना नहीं चाहिए कि गुरु घर ची घाटे चाहते हो पर आ भी सकते हो जे तुसी गुरु दे कहे ते नहीं मानते। क्यों जी? बिल्कुल जी, भावना जिहड़ी है वह शुद्ध रखनी चाहिए है, मन जिहड़ा हमेशा ही निर्मल होवे। जो कुछ भी महाराज की पावन बाणी चों असीं सरवण कीता है उहदे ते अमल करिए। हाँ, जिस तरह इन्होंने कहा भी निंदा भली भली किसे की नहीं है ना। सो ये कई बार आप जस्टिफिकेशन दे रहे हैं भी आ मैं सच गल कर रही हाँ तो वो सच गल कर रहा है, पर आप उस चीज़ तो बचा करना ता ही ये जो हिरदे दे विच जो नाम रूपी जो घंटा तुसी नाम जपया उन्हों लैके तो उन्हें सामभ के चलिए। अगे आंदा भाई साहब, हर धन संचिया भाई जे हलत पलत हर होए सिखाई, फिर रहा होगा जी। हर धन संचिया भाई भी वो धन आप इकट्ठा करिए, हरी दा नाम परमात्मा परमात्मा दा नाम, हाँ जी हाँ जी, वह इकट्ठा करिए फिर महाराज कहते कि वह हलत पलत इतने भी तो उत्थे भी दरगाह भी सहाय होंगे है जी। हुण इत्थे फिर की जिहड़ा कहिंदे वी नाम धन इकट्ठा करना आपां, पर वट वट जदों आपां कारोबार च करनी ते ओह वी तां सिख चढ़दी कला च ऑटोमैटिकली होई जाणा जदों आपां नाम धन पल्ले पै गया। इहदे बारे आप जी की कहते? जगत गुरु गुरु नानक पातशाह जी ने मनुख की जिंदगी नूं 10-10 सालां दी वेल पा के वित्त पा के वर्णन किया जिंदगी नूं कामयाब बनाउण वास्ते सफल बनाउण वास्ते। ये दोनों शब्द जिहड़े इकट्ठे ने ते गुरु नानक पातशाह जी दे उच्चारण किए हुए ने। पहले प्यार लगा थण दुध, दूजा माए बाप की सुध, तीजा भइया भाभी बेव, चौथा प्यार उपन्नी खेड, पंजवें खाण पीण की तात, छेवें काम न पुछै जात, सतवें सांझ किया घरवास, यानी कि सतवीं दश ये सारिया दशावां दे दा वर्णन किया। अठवें क्रोध होवा तां नाश, नौवीं अवस्था विच महाराज कहिंदे ने धन धन साहिब श्री गुरु नानक देव पातशाह जी नावै तौले उभे सा, दुध वर्गे सफेद हो गया केस, सह जिहड़े रुक रुक के आउण लग पै, नावै धौले उभे सा, दसवें दद्दा होआ सवा, गए सगीत, सगीत कहिंदे ने साथियां नूं जिहड़े अंत समय नाल जांदे ने, गए सगीत पुकारी ता उड्या हंस दसाए राह। दूसरे शब्द विच महाराज ने इस तरह ही फिर 10 सालों की वित्त पा के जिक्र किया। 10 बालतन 20 रवन, तीसा का सुंदर कहावा, 40 पुर होए, 85 पग खिसै, 60 के बुढ़ेपा आवै, 70 का मत हीण, 80 का व्यवहार ना पावै, 90 का सेज आसनी। सतगुरु कहिंदे ने 90 सालों का हो गया आसन भी इसका मंजे ते हो गया, 90 का से जासनी मूल न जाना। और जिस तरह आनंद साहब जी की पावन बाणी च हजूर कहिंदे ने मन तू जोत स्वरूप है अपना मूल पछाण, मूल पहचान कि तू की है, कितों आया, कादे वास्ते आया, की करना है। ते गुरु नानक पातशाह जी इस पावन शब्द अंदर फरमान कर रहे हैं नवै का से जासनी मूल न जाना है। अप बल फिर भी अपने बल नूं जताउंदा है, अप बल फिर भी कहिंदा है कि ऐ मेरा हुक्म नहीं मन रहा, ऐ मेरी गल नहीं मन रहा, मैं आ करना है, मैं आ करना है। नवै का से जासनी मूल न जाना है, अप बल टंडोलिम ढूडिम डिठ मैं नानक जग तुगे का धवल हर। सतगुरु कहिंदे ने कि भाई अपनी जिंदगी नूं बनाउण वास्ते यह जिहड़ा आप जी ने शब्द बोलिया है फुरमान किया हैगा, किहड़ा शब्द सी? हर धन संचिया भाई, हर धन संचण वास्ते ही सानू महाराज कहिंदे ने तेरी जिंदगी दा कोई भरोसा नहीं।
हम आदमी हाँ एक दमी मोहलत मोहत न जाना, नानक बिनवै तिसै सरेब हो जाके जी प्राणा। हर तन नूं असी संचना हिरदे विच वसाउणा ते गुरु महाराज के पावन दरबार तो खुशियां। सो महाराज ये कह रहे हैं कि भी जिहड़ा आपां नूं ओह परमात्मा दा धन ही इकट्ठा करना चाहिए जिहड़ा कि लोक ते परलोक दे विच सहाई हो, ते जिहड़ी आ दुनियावी धन तां इह ऑटोमैटिकली आई जाणगे जदों इह लोक सुखी है परलोक सहेले नानक हर प्रभु आपहि मिले। ठीक है, फिर अगों महाराज ने फिर विधि दसी है ना, सत संगति संग हर धन खटिया, क्योंकि संगत तो बिना सानू प्राप्त कुछ नहीं हो सकता। थे होर तो पाए हर धन किते ना पाई, नहीं पे मिल सकता। क्लियर करता महाराज ने, बिल्कुल क्लियर है। भैन जी की गल है भी जे सत्संगति किसी संगियां दे नाल जां गुरु की संगत दे विच जाके गुरुद्वारे जाके ही ये धन प्राप्त किया जा सकता है। इसी करके आप निंदकां दे विच बह जाएंगे, पहला घंटा इधर बह जाइए तो थोड़ी देर ही निंदकां दे विच डलन दे नाल उह साडा कीता किराया खत्म जांदा। गुरु साहब ने बड़ी मोहर ला दी है कि यह होर किधरों नहीं मिलना। देखो गुरु साहब ने तो स्पष्ट किया जी, वड भागी सतसंगत पावे, वड भागी सतसंगत पावे, भागहीन भ्रम चोटा खावे, बिन भागा सतसंग ना लभे। बिना भागा तो संगत नहीं मिलती, संगत तो बिना की हुंदा है ਉਹ ਵੀ ਹਜ਼ੂਰ ਨੇ ਕਲੀਅਰ ਕੀਤਾ, ਬਿਨ ਸੰਗਤ ਮੈਲ ਪ੍ਰੀਜੈ ਜੀ। ਸੋ ਇਹ ਠੀਕ ਹੈ ਫਿਰ, ਸਤ ਸੰਗਤੀ ਸੰਗ ਹਰ ਧਨ ਖੱਟੀਏ, ਜਿਹੜਾ ਗੁਰੂ ਦਾ ਨਾਮ ਹੈ ਹਾਂਜੀ ਉਹ ਸੰਗਤ ਦੇ ਨਾਲ ਹੀ, ਸੰਗਤ ਕੀਤਿਆਂ ਹੀ, ਸੰਗਤ ਕੀਤਿਆਂ ਗੁਰੂ ਦੁਆਰੇ ਜਾਇਆ ਹੀ, ਗੁਰੂ ਦੇ ਸੰਗੀਆਂ ਦੇ ਨਾਲ ਹੀ ਸੰਗਤ ਕਰ ਕਰਕੇ ਹੀ ਕੱਟਿਆ ਜਾ ਸਕਦਾ। ਨਾਮ ਜਪਣ ਵਾਲਿਆਂ ਦੇ ਨਾਲ ਬੈਠਣਾ, ਨਾ ਉੱਠਣ ਵਾਲਿਆਂ ਦੇ ਨਾਲ ਗੱਲਬਾਤ ਕਰਨੀ, ਵਿਚਾਰ ਸਾਂਝੇ ਕਰਨੇ, ਉਸੇ ਨੂੰ ਫਿਰ ਮਹਾਰਾਜ ਕਹਿੰਦੇ ਨੇ ਕਿ ਹਾਂ ਕੁਰਬਾਨਾ ਜਾਓ। ਠੀਕ ਹੈ, ਤਿੰਨਾਂ ਇੱਥੇ ਨਾਲ ਹੀ ਇੱਕ ਹੋਰ ਕੁਐਸਚਨ ਇੱਕ ਭੈਣ ਜੀ ਦਾ ਵੀ ਆਇਆ ਕਿ ਜਿਹੜੀ ਸੰਗਤ ਆ ਜੀ, ਹੁਣ ਸਤਸੰਗਤ ਕੈਸੀ ਜਾਣੀ ਜਿਵੇਂ ਆਪਾਂ, ਪਰ ਉਹਦਾ ਜਿੰਨੀ ਉਹਨਾਂ ਦਾ ਕੁਐਸਚਨ ਹੈ ਕਿ ਵੀ ਸੰਗਤ ਜਿਵੇਂ ਸਾਡੇ ਘਰ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਕਹਿੰਦੇ ਕਿ ਇਹ ਮੇਰੀ ਸਤਸੰਗਤ ਹੈ ਵੀ ਮੈਂ ਇੱਥੇ ਪ੍ਰਕਾਸ਼ ਕਰ ਲਈ ਕਿ ਮੇਰਾ ਗੁਰੂ ਘਰ ਜਾਣਾ ਹੀ ਜ਼ਰੂਰੀ ਹੈ, ਜੇ ਘਰ ਵੀ ਸੇਵਾ ਕਰ ਲਵਾਂ ਮੈਂ ਦੋ ਚਾਰ ਘੰਟੇ ਬੈਠ। ਦੇਖੋ ਜੀ, ਇਸ ਤਰ੍ਹਾਂ ਕਿ ਸਾਡਾ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਠੀਕ ਹੈ, ਅਸੀਂ ਆਪਣੇ ਜੀਵਨ ਨੂੰ ਸਫਲ ਬਣਾਉਣ ਵਾਸਤੇ ਮਹਾਰਾਜ ਦੀ ਬਖਸ਼ਿਸ਼ ਹੈ ਉਹਨਾਂ ਪਰਿਵਾਰਾਂ 'ਤੇ ਜਿਨ੍ਹਾਂ ਨੇ ਗੁਰੂ ਮਹਾਰਾਜ ਘਰ ਪ੍ਰਕਾਸ਼ ਕਰਦੇ ਨੇ, ਰੁਚੀ ਉਹਨਾਂ ਦੀ, ਉਹਨਾਂ ਦਾ ਮਨ ਹਮੇਸ਼ਾ ਗੁਰੂ ਸਾਹਿਬ ਵੱਲ ਲੱਗਾ ਰਹਿੰਦਾ, ਇਹ ਠੀਕ ਹੈ, ਇਹਦੇ ਵਿੱਚ ਕੋਈ ਬਹੁਤ ਅੱਛੀ ਗੱਲ ਹੈ। ਬੱਚਿਆਂ ਨੂੰ ਵੀ ਪਤਾ ਲੱਗਦਾ, ਪਰਿਵਾਰ ਵੀ ਨਿਤਨੇਮੀ ਸੁਬਾਹ ਸ਼ਾਮ ਮਹਾਰਾਜ ਦੇ ਦਰਸ਼ਨ ਹੁੰਦੇ ਨੇ, ਲੇਕਿਨ ਇਸ ਤੋਂ ਇਲਾਵਾ ਵੀ ਖੁਸ਼ੀ ਜਿਹੜੀ ਹੈਗੀ ਹੈ ਉਹ ਇੱਥੋਂ ਵੀ ਮਿਲਦੀ ਹੈ, ਲੇਕਿਨ ਸੰਗਤ ਵਿੱਚ ਜਾਣਾ ਗੁਰੂ ਦੇ ਸਿੱਖ ਵਾਸਤੇ ਬਹੁਤ ਜ਼ਰੂਰੀ ਹੈ। ਭਾਵੇਂ ਅਸੀਂ ਨਿਤਨੇਮ ਘਰ ਬੈਠ ਕੇ ਵੀ ਕਰ ਲਈਏ, ਪਰ ਜਿਹੜਾ ਪੈਦਲ ਤੁਰ ਕੇ ਜਾਣਾ ਜਾਂ ਗੁਰੂ ਘਰ ਪਹੁੰਚਣਾ, ਉੱਥੇ ਜਾ ਕੇ ਵੈਸੇ ਕਿਹੜਾ ਤੁਰ ਕੇ ਜਾਂਦਾ, ਘੱਟ ਹੀ ਜਾਂਦੇ, ਨਹੀਂ ਗੱਡੀਆਂ 'ਚ ਹੀ ਭਾਵੇਂ ਜਾਂਦੇ ਅਸੀਂ, ਲੇਕਿਨ ਪਹੁੰਚਣਾ ਜਿਹੜਾ ਗੁਰੂ ਘਰ ਵਿੱਚ ਕਿਸੇ ਤਰੀਕੇ ਨਾਲ ਵੀ ਹੋਵੇ। ਪਰ ਜਿਹੜਾ ਗੁਰੂ ਘਰ, ਗੁਰੂ ਘਰ ਵੀ ਪ੍ਰਕਾਸ਼ ਹੈ, ਉਹਦੀ ਵੀ ਬੜੀ ਜੇ ਢੰਗ ਨਾਲ ਸੇਵਾ ਕਰਨੀ, ਜਿਵੇਂ ਮਹਾਰਾਜ ਨੇ ਕਿਹਾ ਕਿ ਸਤਸੰਗਤ ਐਸੀ ਜਾਣੀ ਹੈ, ਸਤਸੰਗਤ ਕੈਸੀ ਜਾਣੀ ਹੈ। ਦੇਖੋ ਉਹਦਾ ਮਤਲਬ ਇਹ ਹੈ ਕਿ ਗੈਦਰਿੰਗ ਜਿਹੜੀ ਹੈ, ਇਕੱਠ ਜਿਹੜੇ ਨੇ, ਇਕੱਤਰਤਾਵਾਂ ਜਿਹੜੀਆਂ ਨੇ ਬਹੁਤ ਹੁੰਦੀਆਂ ਨੇ, ਲੇਕਿਨ ਉਹਨਾਂ ਵਿੱਚ ਨਾਮ ਨਹੀਂ ਜਪਿਆ ਜਾਂਦਾ, ਉਹਨਾਂ ਵਿੱਚ ਸਿਮਰਨ ਨਹੀਂ ਹੁੰਦਾ, ਉੱਥੇ ਬੰਦਗੀ ਨਹੀਂ ਹੁੰਦੀ, ਲੇਕਿਨ ਗੁਰੂ ਘਰ ਦੇ ਵਿੱਚ, ਸੰਗਤ ਦੇ ਵਿੱਚ ਕੇਵਲ ਅਤੇ ਕੇਵਲ ਮਹਾਰਾਜ ਕਹਿੰਦੇ ਨੇ ਸਤ ਸੰਗਤ ਕੈਸੀ ਜਾਣੀ ਹੈ, ਜਿੱਥੇ ਏਕੋ ਨਾਮ ਵਖਾਣੀ ਹੈ। ਕੇਵਲ ਅਤੇ ਕੇਵਲ ਗੁਰੂ ਘਰ ਦੀ ਸਿਫਤ ਸਲਾਹ ਹੋਵੇ, ਮਹਾਰਾਜ ਦੇ ਘਰ ਦੀਆਂ ਵਡਿਆਈਆਂ ਕੀਤੀਆਂ ਜਾਣ, ਉਸ ਜਗ੍ਹਾ ਨੂੰ ਹੀ ਸੰਗਤ ਕਿਹਾ ਜਾਂਦਾ। ਨਹੀਂ ਪਰ ਆਹੋ, ਪਰ ਜੇ ਜੇ ਘਰ 'ਚ ਕਿਸੇ ਦਾ ਪ੍ਰਕਾਸ਼ ਹੈ, ਮਹਾਰਾਜ ਦਾ ਪ੍ਰਕਾਸ਼ ਕਰ ਰਿਹਾ, ਸਹਿਜ ਪਾਠ ਕਰ ਰਿਹਾ, ਨਿਤਨੇਮ ਕਰ ਰਿਹਾ, ਤਾਂ ਹੁਣ ਉਹ ਕੋਲ ਟਾਈਮ ਹੀ ਇਨਫ ਇੰਨਾ ਕਹਿ ਕੇ ਫਿਰ ਉਸ ਤੋਂ ਬਾਅਦ ਆਪਣੀ ਕਿਰਤ ਬਿਰਤ ਵਿੱਚ ਜਾਣਾ। ਮੁਬਾਰਕ ਹੈ, ਉਹ ਬਹੁਤ ਅੱਛਾ ਹੈ, ਬੜੀ ਚੰਗੀ ਗੱਲ ਹੈ, ਨਿਤਨੇਮ ਕਰੇ, ਘਰ ਬੈਠ ਕੇ ਪਾਠ ਕਰੇ, ਬਹੁਤ ਅੱਛੀ ਗੱਲ ਹੈ, ਲੇਕਿਨ ਜਦੋਂ ਵੀ ਉਹਨੂੰ ਸਮਾਂ ਮਿਲੇ, ਚਲੋ ਸਮਾਂ, ਹਾਂ ਠੀਕ ਹੈ, ਉਹ ਗੁਰੂ ਘਰ ਵੀ ਜ਼ਰੂਰ ਜਾਵੇ।
ਉਹਦੇ ਮਨ ਵਿੱਚ ਇਹ ਗੱਲ ਨਾ ਹੋਵੇ ਹਾਂਜੀ ਮੈਂ ਹੁਣ ਘਰ ਬੈਠ ਕੇ ਨਿਤਨੇਮ ਕਰ ਲਿਆ, ਮੈਂ ਘਰ ਬੈਠ ਕੇ ਬੰਦਗੀ ਕਰ ਲਈ, ਆਪਣਾ ਸਿਮਰਨ ਕਰ ਲਿਆ, ਪਾਠ ਕਰ ਲਿਆ, ਸਹਿਜ ਪਾਠ ਕਰ ਲਿਆ, ਤੇ ਹੁਣ ਮੈਨੂੰ ਗੁਰੂ ਘਰ ਜਾਣ ਦੀ ਲੋੜ ਨਹੀਂ, ਗੁਰਦੁਆਰਾ ਸਾਹਿਬ ਜਾਣ ਦੀ ਲੋੜ ਨਹੀਂ। ਉਹਦੇ ਮਨ ਵਿੱਚ ਇਹ ਹੋਵੇ ਉਹਨੂੰ ਜਦੋਂ ਵੀ ਸਮਾਂ ਮਿਲੇ ਜਦੋਂ ਜਾ ਸਕੇ ਉਹ ਗੁਰੂ ਘਰ ਜਾ ਕੇ ਸੰਗਤ ਦੇ ਦਰਸ਼ਨ ਕਰੇ, ਮਹਾਰਾਜ ਨੂੰ ਮੱਥਾ ਟੇਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਸਤਸੰਗਤੀ ਸੰਗ ਹਰ ਧਨ ਖੱਟੀਏ ਹੋਰ ਥੈਂ ਹੋਰਤ ਉਪਾਏ ਹਰ ਧਨ ਕਿਤੇ ਨਾ ਪਾਏ। ਇਹ ਆਪਾਂ ਕਰ ਲਈ। ਅੱਗੇ ਆ ਗਿਆ ਕਹਿੰਦੇ ਜੀ ਹਰ ਰਤਨੇ ਕਾ ਵਪਾਰੀਆ ਹਰ ਰਤਨ ਧਨ ਵਿਹਾਜੇ ਕੱਚਾ ਕੇ ਵਪਾਰੀਆ ਵਾਕ ਹਰ ਧਨ ਲਿਆ ਨਾ ਜਾਏ ਜੀ। ਇਹਦਾ ਮਹਾਰਾਜ ਕਹਿ ਰਹੇ ਹੈ ਕਿ ਹਰੀ ਦੇ ਨਾਮ ਦਾ ਧਨ ਦਾ ਵਪਾਰ ਕਰਨ ਵਾਲਾ ਹੀ ਹਰੀ ਦਾ ਜਿਹੜਾ ਰਤਨ ਧਨ ਖਰੀਦਦਾ ਹੈ। ਕੱਚਾ ਧਨ ਦਾ ਵਪਾਰ ਕਰਨ ਵਾਲਾ ਗੱਲਾਂ ਨਾਲ ਹੀ ਜਿਹੜੇ ਬਿਲਕੁਲ ਉਹ ਧਨ ਜਿਹੜਾ ਨਾਮ ਧਨ ਨਹੀਂ ਖਰੀਦ ਸਕਦਾ ਇਹਦੇ ਬਾਰੇ ਥੋੜ੍ਹੀ ਜਿਹੀ ਡੀਟੇਲ ਚ। ਉਹਦੇ ਵਿੱਚ ਇਹ ਜੀ ਕਿ ਕਿਸੇ ਟਾਈਮ ਜੇ ਕੋਈ ਬੰਦਾ ਚਲਾ ਵੀ ਜਾਂਦਾ ਗੁਰੂ ਘਰ ਦੇ ਵਿੱਚ, ਮਹਾਰਾਜ ਨੇ ਬਹੁਤ ਸੁੰਦਰ ਦ੍ਰਿਸ਼ਟਾਂਤ ਦਿੱਤੇ ਨੇ ਕਿ ਜੇਕਰ ਚਲਾ ਵੀ ਜਾਵੇ ਤੇ ਉਹਦਾ ਮਨ ਉੱਥੇ ਨਹੀਂ ਲੱਗਦਾ, ਉਹ ਫਿਰ ਕਦੇ ਕਿਸੇ ਸਾਈਡ ਤੇ ਦੇਖੇਗਾ, ਕਦੇ ਕਿਸੇ ਪਾਸੇ ਦੇਖੇਗਾ, ਤੇ ਉਹ ਇਹੀ ਸੋਚੇਗਾ ਕਿ ਕਦੋਂ ਭੋਗ ਪਵੇ, ਕਦੋਂ ਸਮਾਪਤੀ ਹੋਵੇ ਤੇ ਮੈਂ ਜਾਵਾਂ, ਤੇ ਉਹਦੇ ਵਿੱਚ ਉਹਦਾ ਮਨ ਹੀ ਨਹੀਂ ਲੱਗਦਾ। ਭਾਵਨਾ ਦੀ ਆਪਾਂ ਗੱਲ ਕੀਤੀ ਸੀਗੀ, ਜਿੰਨਾ ਚਿਰ ਭਾਵਨਾ ਨਹੀਂ ਬਣਦੀ, ਜਿੰਨਾ ਚਿਰ ਸਹੀ ਤੌਰ 'ਤੇ ਮਹਾਰਾਜ 'ਤੇ ਵਿਸ਼ਵਾਸ ਨਹੀਂ ਆਉਂਦਾ, ਪ੍ਰਤੀਤ ਨਹੀਂ ਆਉਂਦੀ ਮਾਰ 'ਤੇ, ਉਹਨਾਂ ਚਿਰ ਗੱਲ ਨਹੀਂ ਬਣਦੀ। ਹੁਣ ਦੇਖੋ ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦੇਣਾ, ਉਦਾਹਰਣ ਦੇਣਾ, ਮੁਕਤਸਰ ਦੇ ਜੰਗ ਤੋਂ ਬਾਅਦ ਦਸਮ ਪਿਤਾ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਸੇ ਨਗਰ ਵਿੱਚ ਗਏ, ਸਮਾਂ ਨਹੀਂ ਸੀ ਲੰਗਰ ਪਕਾਉਣ ਦਾ, ਤਿਆਰ ਕਰਨ ਦਾ, ਅਤੇ ਸਿੰਘਾਂ ਨੇ ਬੇਨਤੀ ਕੀਤੀ ਮਹਾਰਾਜ ਇੱਕ ਇੱਕ ਸਿੱਖ ਜਿਹੜਾ ਤੁਸੀਂ ਸਾਡੇ ਘਰਾਂ 'ਚ ਭੇਜ ਦਿਓ, ਨਾਲੇ ਸਾਡੇ ਘਰ ਪਵਿੱਤਰ ਹੋ ਜਾਣਗੇ ਅਤੇ ਨਾਲੇ ਅਸੀਂ ਇਹਨਾਂ ਸਾਰਿਆਂ ਨੂੰ ਲੰਗਰ ਛਕਾ ਕੇ ਫਿਰ ਵਾਪਸ ਭੇਜ ਦਿਆਂਗੇ। ਗੁਰੂ ਮਹਾਰਾਜ ਨੇ ਇਜਾਜ਼ਤ ਦੇ ਦਿੱਤੀ, ਆਗਿਆ ਕੀਤੀ, ਠੀਕ ਹੈ ਇੱਕ ਇੱਕ ਸਿੱਖ ਨੂੰ ਤੁਸੀਂ ਆਪੋ ਆਪਣੇ ਘਰਾਂ 'ਚ ਲੈ ਜਾਓ। ਮਹਾਰਾਜ ਦੇ ਵਿੱਤ ਦੇ ਮੁਤਾਬਿਕ ਸਾਰੇ ਸਿੱਖ ਜਿਹੜੇ ਸੀਗੇ, ਬਹੁਤ ਵਧੀਆ ਸਾਖੀ, ਹਾਂਜੀ ਸ਼ਾਇਦ ਆਪ ਜੀ ਨੇ ਸੁਣੀ ਹੋਣੀ ਹੈ, ਸੰਗਤਾਂ ਜਾਣਦੀਆਂ ਨੇ, ਜਿਸ ਵਕਤ ਸਿੰਘਾਂ ਨੇ ਮਹਾਰਾਜ ਦੇ ਹੁਕਮ ਦੇ ਮੁਤਾਬਿਕ ਸਿੱਖਾਂ ਦੀ ਸੇਵਾ ਕੀਤੀ ਯਥਾ ਸ਼ਕਤ, ਜਿੰਨੀ ਜਿੰਨੀ ਤਾਕਤ ਮਹਾਰਾਜ ਨੇ ਬਖਸ਼ੀ ਹੈ, ਕਿਉਂਕਿ ਹਰ ਬੰਦੇ ਦੇ ਆਪਣੇ ਪ੍ਰਾਲਬਧ ਨੇ, ਸੱਤ ਕੋਈ ਸਾਰੇ ਇੱਕੋ ਜਿਹਾ ਨਹੀਂ ਹੈ, ਕੋਈ ਗਰੀਬ ਹੈ, ਕੋਈ ਅਮੀਰ ਹੈ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ, ਸਾਰਿਆਂ ਨੂੰ ਭੋਜਨ ਛਕਾ ਕੇ, ਲੰਗਰ ਛਕਾ ਕੇ ਜਿਸ ਵਕਤ ਸਿੰਘਾਂ ਨੇ ਵਾਪਸ ਲੈ ਆਉਂਦਾ, ਅੰਮ੍ਰਿਤ ਵੇਲੇ ਦੀਵਾਨ ਸਜਿਆ, ਸੰਗਤਾਂ ਇਕੱਠੀਆਂ ਹੋਈਆਂ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ ਉਹਨਾਂ ਨੂੰ ਪੁੱਛਿਆ ਕਿ ਭਾਈ ਤੁਸੀਂ ਸਾਰੇ ਜਿਹੜੇ ਜਿਹੜੇ ਵੀ ਰਾਤੀ ਮੇਰੇ ਸਿੱਖਾਂ ਦੇ ਘਰੋਂ ਪ੍ਰਸ਼ਾਦੇ ਛਕਣ ਗਏ ਸੀ, ਦੱਸੋ ਵੀ ਕੀ ਛੱਕ ਕੇ ਆਏ ਹੋ। ਕਿਸੇ ਨੇ ਕਿਹਾ ਜੀ ਬੜੀ ਸੇਵਾ ਹੋਈ ਸਾਡੀ। ਉਸ ਤੋਂ ਪਹਿਲਾਂ ਮਹਾਰਾਜ ਦਾ ਜਿਹੜਾ ਚੌਰ ਬਰਦਾਰ ਸੀ, ਇੱਕ ਗਰੀਬ ਸਿੱਖ ਜਿਹੜਾ ਸੀਗਾ, ਉਹਨੇ ਵੀ ਆ ਕੇ ਬੇਨਤੀ ਕੀਤੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਗਰੀਬ ਜ਼ਰੂਰ ਹਾਂ, ਭਾਵਨਾ ਦੀ ਗੱਲ ਕਰ ਰਿਹਾ ਮੈਂ, ਲੇਕਿਨ ਮੇਰਾ ਵੀ ਮਨ ਚਾਹੁੰਦਾ ਕਿ ਮੈਂ ਵੀ ਇੱਕ ਸਿੱਖ ਇਹਨਾਂ ਨੂੰ ਪ੍ਰਸ਼ਾਦਾ ਛਕਾਵਾਂ, ਇੱਕ ਸਿੱਖ ਮੇਰੇ ਘਰ ਵੀ ਭੇਜੋ। ਅਤੇ ਮਹਾਰਾਜ ਦਾ ਚੌਰ ਬਰਦਾਰ ਜਿਹੜੇ ਸੀ, ਭਾਈ ਮਰਿਆਗਰ ਸਿੰਘ ਉਹਨਾਂ ਦਾ ਨਾਂ ਹਿਸਟਰੀ 'ਚ ਆਉਂਦਾ, ਉਹਨਾਂ ਨੂੰ ਭੇਜਿਆ, ਲੇਕਿਨ ਘਰ ਵਿੱਚ ਕੁਛ ਨਹੀਂ ਸੀ, ਬਹੁਤ ਗਰੀਬ ਸੀ, ਅੱਤ ਦੀ ਗਰੀਬੀ, ਲੇਕਿਨ ਸ਼ਰਧਾ ਭਾਵਨਾ ਬਹੁਤ ਸੀ। ਉਹਨਾਂ ਦੇ ਘਰ ਵਾਲਿਆਂ ਨੇ ਆਪ ਬੜੇ ਪਿਆਰ ਦੇ ਨਾਲ, ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਕਿ ਸੁੱਕੇ ਹੋਏ ਪੀਲੂ ਇੱਕ ਗੱਡੀ ਦੇ ਵਿੱਚ ਬੱਝੇ ਪਏ ਸਨ, ਉਹਨਾਂ ਨੇ ਉਹ ਗਿੱਲੇ ਕੀਤੇ, ਅਤੇ ਪਹਿਲਾਂ ਇਹਨਾਂ ਦੇ ਚਰਨ ਧਵਾਏ ਗੁਰੂ ਦੇ ਸਿੱਖ ਦੇ, ਜਿਸ ਤਰ੍ਹਾਂ ਦਾ ਵੀ ਉਹਨਾਂ ਦੇ ਕੋਲ ਮੰਜਾ ਸੀ ਉੱਥੇ ਬਿਠਾਇਆ, ਚਰਨ ਧੋਏ, ਅਤੇ ਉਹ ਸੁੱਕੇ ਹੋਏ ਪੀਲੂ ਗਿੱਲੇ ਕਰਕੇ ਉਹਨਾਂ ਨੂੰ ਛਕਾਏ, ਅਤੇ ਜਿੰਨਾ ਆਨੰਦ ਉਹਦੇ ਵਿੱਚ ਸਿੱਖ ਨੂੰ ਆਇਆ ਉਹ ਛੱਕ ਕੇ, ਸ਼ਾਇਦ ਹੀ ਉਹ ਦੂਸਰੇ ਜਿਹੜੇ ਸਵਾਦਲੇ ਭੋਜਨ ਸੀ ਭੋਜਨ ਸੀ ਉਹਨਾਂ ਵਿੱਚੋਂ ਕਿਸੇ ਨੂੰ ਆਇਆ ਹੋਵੇ। ਅਤੇ ਮਹਾਰਾਜ ਨੇ ਜਦ ਸਾਰਿਆਂ ਨੂੰ ਪੁੱਛਿਆ ਕਿ ਭਾਈ ਦੱਸੋ ਕੀ ਛੱਕ ਕੇ ਆਏ ਹੋ, ਸਾਰਿਆਂ ਨੇ ਦੱਸਿਆ, ਲੇਕਿਨ ਭਾਈ ਮਰਿਆਗਰ ਸਿੰਘ ਜੀ ਜਿਹੜੇ ਸੀਗੇ ਉਹ ਬਿਲਕੁਲ ਚੁੱਪ ਰਹੇ, ਕਹਿਣ ਲੱਗੇ ਮਹਾਰਾਜ ਜਿੰਨਾ ਆਨੰਦ ਮੈਨੂੰ ਇਸ ਭੋਜਨ 'ਚੋਂ ਆਇਆ 36 ਪ੍ਰਕਾਰ ਦਾ,
अज तक किसी किसी भोजन चो नहीं आया। तो महाराज ने उत्थे बचन ही कहे कि तू मेरे गरीब सिख दे पड़दे कजे ने, तेरा लोक परलोक संवरेगा। हर तरह दी खुशियां महाराज ने दित्तियां। ये बड़ी सिख्यादायक विसाखी हैगी है कि अज असी एक दूसरे के पर्दे खोलते पए हैं, लेकिन महाराज कहते गरीब सिख के पर्दे कजना गुरु महाराज के आशे के मुताबिक ये बड़ी वड्डी गल है। कोई भी साखी ला लो, कोई भी जिहड़ी कोई भी बचन है महाराज के समय होया, वह सानू सिख्या देता है, सानू उत्थों सेध रहनी बनती है। ठीक है जी, अगे आ रहा, हर धन रतन जवेहर मानक, हर धन है नाल अमृत वेले वत्ता है, हर भगती हर लिवलाई। ये फिर उत्थे अमृत वेले की वडियाई है कि जिहड़ी सुरती। हाँ जी, इसे करके महाराज कहते अमृत वेला सच नाओ, वडियाई विचार करमी आवै कपड़ा नदरी मोख द्वार। अमृत वेले की जिहड़ी वडियाई है, विशेषता जिहड़ी है, वह बहुत ज़्यादा। की इत्थे आपां अमृत वेला, अमृत वेला तुसीं किहनूं, जिद्दां आपां पिछले शब्द दे विच कहा सी गुर सतगुर गाजो सिख खाए सो भलकै उठे नाम ते आए, उस अमृत वेले दी गल। भलके दा मतलब अमृत वेला, गुर सतगुर गाजो सिख अखाए सो भलके उठा नाम ते आवै, उदम करे भलके प्रभाती इशनान करे अमृत सर नावै, फिर चढ़ै दिवस गुरबाणी गावै, पहिंदिआं उठदिआं हर नाम ते आवे, जो सास गिरास ते आवे मेरा हर हर सो गुरसिख गुरु मन पावे, गुरु मन पावे। इसे शब्द विच पे अखीर चाहुंदा है ना, जन नानक धूड़ मंगा ते इस गुरसिख की, जो आप जपै अपना जिसनु दयाल अवर है नाम जपावे। हों कुरबाना जाओ मेहरबाना, हों कुरबाना जाओ, हों कुरबाना जाओ तिना कह लैन जो तेरा नाम, जो तेरा नाम जपदे ने उन्हों तो बरिहारे जाना चाहिए, कुरबान जाना चाहिए। फिर सतगुरु कहते हैं जिनके चोले रतड़े प्यारे, कंत तिना कह पास तूड़ तिना की जय मिले जी, कहो नानक की अरदास। ते आप ही करने वाला है, जिस तरह आप जी ने दसिया कि कृपा उसी की होनी, आपे साजे आपे रंगे आपे नजर करे, उस मालिक ने ही बख्शा करनिया ने। अमृत वेले तो थोड़ा जा होर, थोड़ा जा डीप होर दसो, अमृत वेले का केड़ा पैर जिहड़ा आपां नूं सिख नूं जागना चाहीदा, जां तीजे पैर 12 तों 3 जां 3 तों 6। कई बार लोग कह देंदे आ, मैं तां कह रहा कि संगत एक क्वेश्चन इत्थे है भी अमृत वेला हुण जे 9 बजे 10 बजे 9:30 बजे भी जी उठदे, कई गुरद्वारे च असीं देखे पुराने सुनिया भी 9:30 बजे दी आसा दीवार हो रही, बॉम्बे चले जाओ बॉम्बे भी मैं देखे गुरुद्वारे की बड़ी लेट आसा दीवार शुरू कर दी। तो भाई साहब ने पिछले प्रोग्रामों के विच इहदे बारे दास भी सुनता रहा, बहुत क्लीयर किया सीगा, संगतां सरवण कर मैं तुहाडे भी मैं व्यू लवां भी शायद संगतां सरवण कर चुके हैं, लेकिन सूरज चढ़न तो पहला पहला जिहड़ा अखीरला पैर है ना अमृत वेले का, वह जिहड़ा हैगा उहदे विच उहदी जिहड़ी विशेषता है, महत्ता जिहड़ी है वह ज़्यादा नहीं। चौथे पैर की जिहड़ा चौथा चौथे पैर की महत्ता ज्यादा है, तीजे पैर की महत्ता ज्यादा, जे तीजे पैर भी उठ जाए तो महत्ता सगो होर ज्यादा, वो होर भी ज्यादा पहला उठता बंदा ते परमात्मा दे नाल। चौथे पैर उठ जाए जिस जिवें मैं लास्ट एपिसोड भी कहा कि संत जी का एक मैं पढ़िया कि जे तू डे टाइम बादशाह बनना चाहता ना, तो चौथ संत सिंह मस्कीन जी के वचन है कि जे तू डे टाइम बादशाह बनना चाहता तो चौथे पैर गुरु का मंगता बन जा। हाँ जी बिल्कुल ठीक है जी, चौथे पैर जिहड़ा जिवें जे कोई तीजे पैर अपनी नाम जप जप रहा सिमरन कर रहा नितनेम कर रहा बाणी गा रहा, चौथे पैर च आ जाए महाराज का प्रकाश किया, तो वह तो बड़ा वडभागी होएगा भाई साहब। बिल्कुल बिल्कुल जी, देखो हुण जदों गुरु नानक पातशाह जी गए ने लाहौर दे विच, ते सिमरन दे टाइम ते बंदगी दे टाइम ते अमृत वेले जिस तरह आप जी कह रहे हो, जदों रब का नाम जपण का समां ते उत्थे कुरलाहट मची हुई सी शोर शराबा, जदों महाराज ने कहा लाहौर शहर जहर कहर सवा पहर, वो अमृत वेले की विशेषता महाराज ने दसी ना गुरु नानक पातशाह जी ने। ठीक है कि देखो अमृत वेला नाम जपण का परमात्मा दे नाल जुड़न का समा, लेकिन उत्थे गवां का वध हो रहा सी, कुरलाहट हो रही सी, ते महाराज कहिंदे इत्थे ते जहर कहर है,
ਹਾਂਜੀ ਠੀਕ ਹੈ। ਉਸ ਤੋਂ ਬਾਅਦ ਫਿਰ ਉਹੀ ਸ਼ਬਦ ਜਿਹੜਾ ਆਪਾਂ ਗਿਆਨੀ ਜੀ ਇੱਥੋਂ ਹੀ ਸ਼ੁਰੂ ਕਰਾਂਗੇ ਆਪਣੇ ਕੋਲ ਟਾਈਮ ਇਸ ਐਪੀਸੋਡ ਦਾ ਨੀਲੀ ਐਂਡ 'ਤੇ ਹੈ। ਮੈਂ ਸਤਸੰਗ ਜੀ ਨੂੰ ਦੱਸਣਾ ਚਾਹੁੰਦਾ ਕਿ ਗਿਆਨੀ ਸਤਨਾਮ ਸਿੰਘ ਜੀ ਨੇ ਦਾਸ ਨੇ ਦਾਸ ਨੂੰ ਤਾਂ ਵੈਸੇ ਕੋਈ ਇੰਨਾ ਪਤਾ ਵੀ ਨਹੀਂ ਹੈਗਾ, ਮੈਂ ਤਾਂ ਜੋ ਦੇਖ ਕੇ ਕਹਿ ਰਿਹਾ। ਜਿਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਸਤਸੰਗ ਜੀ ਆਪ ਜੀ ਨੇ ਬੜੀ, ਮੈਂ ਇਹ ਸੋਚਿਆ ਨਹੀਂ ਸੀ ਕਿ ਜਿਸ ਤਰ੍ਹਾਂ ਦਾ ਰਿਸਪੋਂਸ ਆਇਆ, ਅਤੇ ਆਪ ਜੀ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਬਾ ਨੰਦ ਸਿੰਘ ਦੀ ਕਿਰਪਾ ਦੇ ਨਾਲ ਸਾਡੀ ਇਹ ਸੇਵਾ ਮਹਾਰਾਜ ਆਪ ਲੈ ਰਹੇ ਆ। ਜਿਸ ਪਰਿਵਾਰ ਨੇ ਉਬਰਾਏ ਪਰਿਵਾਰ ਨੇ ਜਿਹੜਾ ਪ੍ਰੋਗਰਾਮ ਇਹ ਲਿਆ, ਉਹਨਾਂ ਨੇ ਘਰ ਸਹਿਜ ਪਾਠ ਦਾ ਭੋਗ ਪਾਇਆ ਸੀ, ਅਤੇ ਉਹਨਾਂ ਨੇ ਨਾਲ ਇਹ ਫੇਕਿਆ ਕਿ ਵੀ ਅੱਜ ਸੇਵਾ ਸਿਮਰਨ ਜੋ ਸੇਵਾ ਸਿੱਖੀ ਸੇਵਾ ਸਿਮਰਨ ਦਾ ਸਮਾਗਮ ਹੈ, ਇਹਦੇ ਵਿੱਚ ਸਾਡੇ ਵਾਸਤੇ ਸਾਡੇ ਵੱਲੋਂ ਇੱਕ ਪ੍ਰੋਗਰਾਮ ਤੁਸੀਂ ਸਪੋਂਸਰ ਕਰ ਲਓ। ਸਰਦਾਰ ਅਮਰਜੀਤ ਸਿੰਘ ਜੀ ਬਰਾਜ ਅਤੇ ਪਰਿਵਾਰ ਫਲੈਕਸਲੇ ਹੋਟਲ ਈਲਿੰਗ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਤਸੰਗ ਜੀ ਆਪ ਜੀ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਕਿਸੇ ਦਾ ਜਨਮ ਦਿਨ, ਕਿਸੇ ਦੀ ਕੋਈ ਵੈਡਿੰਗ ਐਨਵਰਸਰੀ, ਕੋਈ ਵੀ ਕਿਸੇ ਤਰ੍ਹਾਂ ਦਾ ਤੁਹਾਡੇ ਕੋਈ ਪ੍ਰੋਗਰਾਮ ਹੈ ਤਾਂ ਅਕਾਲ ਚੈਨਲ ਦੇ ਥਰੂ ਸਿੱਖੀ ਸੇਵਾ ਸਿਮਰਨ ਦਾ ਤੁਸੀਂ ਜੋ ਪ੍ਰੋਗਰਾਮ ਹੈ ਸਪੋਂਸਰ ਕਰੋ। ਜੇ ਕੋਈ ਤੁਹਾਡੇ ਕੁਐਸਚਨ ਵੀ ਹਨ ਜਾਂ ਕੋਈ ਤੁਸੀਂ ਕੁਛ ਪੁੱਛਣਾ ਚਾਹੁੰਦੇ ਹੋ, ਜਿੰਨੀ ਕੁ ਸਾਨੂੰ ਸੋਝੀ ਹੈ, ਐਜ਼ ਲੋਂਗ ਐਜ਼ ਉਹ ਗੁਰਬਾਣੀ ਦੇ ਆਧਾਰ 'ਤੇ ਹੋਵੇ, ਤਾਂ ਦਾਸ ਆਪ ਜਾਂ ਆਪਣੇ ਸਤਿਕਾਰਯੋਗ ਗੈਸਟ ਜਿਹੜੇ ਆਉਂਦੇ ਹਨ ਉਹਨਾਂ ਤੋਂ ਉਹ ਆਪ ਜੀ ਦੇ ਕੁਐਸਚਨ ਦਾ ਆਨਸਰ ਦੇਵਾਂਗੇ। ਪ੍ਰੋਗਰਾਮ ਨੂੰ ਬਣਦਿਆਂ ਕਾਫੀ ਗਲਤੀਆਂ ਹੋ ਜਾਂਦੀਆਂ ਹਨ। ਸਤਸੰਗ ਜੀ ਆਪ ਜੀ ਮਹਾਰਾਜ ਬਖਸ਼ਣਹਾਰ ਹੈ। ਸਤਸੰਗ ਜੀ ਤੁਸੀਂ ਵੀ ਅਰਦਾਸ ਕਰਨਾ ਕਿ ਇਸੇ ਤਰ੍ਹਾਂ ਪ੍ਰੋਗਰਾਮ ਚੜ੍ਹਦੀ ਕਲਾ 'ਚ ਕਰਦੇ ਰਹੀਏ, ਅਤੇ ਇਸ ਤਰ੍ਹਾਂ ਮਹਾਰਾਜ ਹਉਮੈ ਹੰਕਾਰ ਤੋਂ ਬਚਾ ਕੇ, ਨਿੰਦਿਆ ਚੁਗਲੀ ਤੋਂ ਬਚਾ ਕੇ ਆਪ ਜੀ ਸੰਗਤਾਂ ਦੀ ਸੇਵਾ ਕਰਨ ਦਾ ਬਲ ਬਖਸ਼ੇ। ਗਿਆਨੀ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਇਸ ਐਪੀਸੋਡ ਦੇ ਵਿੱਚ ਆਉਣ ਦਾ। ਅਗਲੀ ਐਪੀਸੋਡ ਦੇ ਵਿੱਚ ਆਪਾਂ ਅੱਗੋਂ ਸ਼ੁਰੂ ਕਰਾਂਗੇ ਇਹ ਪ੍ਰੋਗਰਾਮ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਚੱਲ ਕੇ ਆਏ ਹੋ। ਸਤਸੰਗ ਜੀ ਅਗਲਾ ਪ੍ਰੋਗਰਾਮ ਹੁਣ ਤੁਸੀਂ ਬੁੱਕ ਕਰਵਾਉਣਾ, ਪਲੀਜ਼ ਫੋਨ ਕਰੋ। ਦਾਸ ਦਾ ਫੋਨ ਨੰਬਰ 07930300394, ਜਾਂ ਅਕਾਲ ਚੈਨਲ ਨੂੰ ਤੁਸੀਂ ਡਾਇਰੈਕਟ ਵੀ ਫੋਨ ਕਰ ਸਕਦੇ ਹੋ। ਸੇਵਾਦਾਰ ਹਰਬੰਸ ਸਿੰਘ ਜੀ ਕੋਹਲੀ ਵੱਲੋਂ ਫਤਿਹ ਬੁਲਾਉਂਦੇ ਹਾਂ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ